हाँ जी, सो स्टार्ट करते हैं जी। आप अज का अपना टेस्ट 11 दसंबर का जोड़ा है ये बेसिकली हैगा है मॉडर्न हिस्ट्री का। 1857 के रिवोल्ट तक का टेस्ट है। सो इनू आप ना बड़ी तरीके डिस्कस करा। मैं वार बार एक गल कहना हूँ कि कई बच्चे जिमें कह देंगे कि टेस्ट बहुत औखे है। तुम नोटिस करो टेस्ट जिन्हें भी टेस्ट के उपर लिखे हुआ टारगेट सीनियर असिस्टेंट वो टेस्ट बेसिकली फैक्ट बेस्ड ने। उन्होंने कोई भी कंसैप्चुअल नहीं है। हुण मान लो मेरी समझ ये कहती है कि जे सपोज करो मैं तुम्हें 100 फैक्ट डिलीवर करना चाहना तो मेरे को केवल 30 सवाल ने उन्होंने डिलीवर करने वास्ते, तो मैं तीन तीन चार चार फैक्ट्स को जोड़ के टेस्ट बनाऊंगा ना। सो यही कोशिश ये मेरी टेस्टा च रही है। खैर बच्चे जिन्होंने पता है कि पंजाब के पेपरों का लैवल ग्रुप बी का हुण कित्थे जा रहा है ते किस तरीके नाल पिछले एक दो पेपर इहो जे हुए है। ते दूसरी गल पंजाब दे पेपरां दी एक सब तो वड्डी प्रॉब्लम ये है कि पंजाब दे पेपरां दे विच SSC वाला बच्चा रेलीवेंट नहीं हैगा ज्यादा। ग्रुप बी च PCS ते IAS दी तैयारी वाला बहुत रेलीवेंट है क्योंकि GS दी डोमिनेंस करके उन्हों बहुत एज है। इंग्लिश पंजाबी कंप्यूटरों मौके पर कर लेता है। वैसे भी इंग्लिश पंजाबी तो अपनी IAS PCS की तैयारी भी करता है तो कंप्यूटर कोई बहुत बड़ा मैटर नहीं रहा वो उन्होंने कट्ट वास्ते। तुम्हें बराबर GS के 50 सवालों के नेड़े तेड़े पहुंचना बहुत जरूरी है तुहाडे वास्ते। सो बनया कि उत्थे IAS कॉन्सैप्ट चलते हैं तो इतने फैक्ट, पर हुण तो IAS वाले भी बहुत फैक्ट याद कर लग पे जदों का IAS PCS के पेपर भी फैक्ट बहुत पूछे जाने लग पे है। उन्होंने अपने नालों जो नॉर्मल पेपर है इन्हों नालों ज्यादा औखे सवाल पूछे जाते हैं स्पोर्ट्स के फैक्चुअल। सो इस करके जे आप कही कि वो फैक्ट्स के मामले के कमजोर होणगे तो वह भी बेवकूफी अपनी होना। तो उन्होंने आप अपने तो सिर्फ एक अद्धे सब्जेक्ट पिछड़ते हैं कंप्यूटर च, तो कंप्यूटर का तो दायरा ही बहुत छोटा है। सो उन्होंने बराबर टक्कर देनी है जे तो उन्होंने लैवल की तैयारी करनी बहुत जरूरी है। सो सब तो पहला सवाल अपने को आ गया कहिंदा मतलब कि आप मुगलों के डिकलाइन तो ही शुरू की है ना अपनी मॉडर्न हिस्टरी। तो सब तो पहला सवाल भी यही है कि सैयद भरा जड़े आ उन्होंने संदर्भ के स्टेटमेंट जी है वो मतलब कि गलत आ। देखो एक गल बड़ी क्लीयर है वो फारूक सियार के समय च बहुत मशहूर होए ते काफी टॉलरेंट रिलीजियस पॉलिसी सी उन्होंने सैयद भरावान की, ठीक है। ते उन्होंने किंग शाहू नाल समझौता भी किया सीगा तां जो किंग शाहू नाल समझौते तो बाद ही इन्होंने बालाजी विश्वनाथ के नाल मिलके मुगल शासक फारूक सियार नूं साइड ते हटाया सी ते मुहम्मद शाह रंगीले नूं गद्दी तक पहुंचाउण दा राह पद्धरा किया सी विच जिहड़े दो थोड़े थोड़े समय लई आए सी उन्होंने भी साइड ते करता सी। ते तुहानूं एक गल पता है कि जहंदर शाह जिहड़ा सीगा 1712 तो लैके 13 तक उन्होंने इस गद्दी ते नहीं सी लैके आए, ये ताकत च लैके आए सी इन्हों मरवा के फारूक सियार नूं, ते फारूक सियार नूं भी बाद च मरवाता सी। सो टैक्निकली इस सवाल का जवाब हो गया एक, जहंदर शाह जिहड़ा सीगा उन्होंने गद्दी ते बैठा सी जुल्फीकर खान की मदद नाल, ठीक है, जिहड़ा कि मुगल दरबार दे विच ईरानी पार्टी नाल संबंधित सी ते ये दोवें हिंदुस्तानी पार्टी नाल, ये अफगानिस्तान दे सी जिवें आपां नहीं कहिंदे हुंदे कि दरबारां दे विच भी धड़ेबंदियां होईयां हुंदियां है। सो उसे तरीके की धड़ेबंदी का शिकार सीगा मुगल अंपायर उस वेले। तां ईरानी पार्टी जिहड़ी सीगी ते इक दूजे नंबर ते हुंदी सीगी अपनी आ हिंदुस्तानी पार्टी। सो इन्हां दोवां दा आपस च इक चंगा दबदबा सीगा। सो इसे समय के दौरान जिहड़ा है वो बनिया। सो जुल्फीकार खान जहंदर खान नूं ताकत च लैके आया, सैड लाइन ते किता फारूक सियार, साइड लाइन ते किता सैयद भरावां ने। ये जिहड़े सैयद भरा सीगे एक का नाम अब्दुल्ला खान एक का नाम सी हुसैन अली, ठीक है। फिर इन्हां नूं बाद च मरवाया किन्ने सीगा मुहम्मद शाह रंगीला ने। सो ये चीज़ां तुहानूं सारियां स्टोरियां चंगी तरह पता होनियां चाहीदियां। उम्मीद करदा कि कहानी क्लीयर हो गई होगी। पहला सवाल सी नैक्सट कहिंदा ब्रिटिश राज दे दौरान नाल नाल मैं चेक करदा रहां। हाँ जी, हाँ जी, दूसरा सवाल आ गया अपने कोल कि ब्रिटिश सवाल करो ब्रिटिश राज के दौरान बैंकिंग केंद्र केड़ा रहा
ਅੰਗਰੇਜ਼ਾਂ ਦੇ ਵੇਲੇ ਤਾਂ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੰਗਰੇਜ਼ਾਂ ਨੇ ਆਪਣੇ ਵਣਿਜ ਯਾਨੀ ਕਿ ਕਮਰਸ਼ੀਅਲ ਪ੍ਰੋਪਰਟੀ ਨੂੰ ਅੱਗੇ ਵਧਾਉਣ ਵਾਸਤੇ ਕਿਹੜੇ ਸ਼ਹਿਰ 'ਚ ਸਭ ਤੋਂ ਪਹਿਲਾਂ ਬੈਂਕ ਆਫ ਕਲਕੱਤਾ ਖੋਲਿਆ ਸੀ। ਵੈਸੇ ਬੈਂਕ ਆਫ ਕਲਕੱਤਾ ਥੋੜੇ ਸਮੇਂ ਬਾਅਦ ਬੈਂਕ ਆਫ ਬੰਗਾਲ ਬਣ ਗਿਆ ਸੀ। ਅੰਗਰੇਜ਼ਾਂ ਨੇ ਤਿੰਨ ਬੈਂਕ ਖੋਲੇ ਸੀ, ਪ੍ਰੈਜ਼ੀਡੈਂਸੀ ਬੈਂਕ ਸਭ ਤੋਂ ਪਹਿਲਾਂ ਕਲਕੱਤੇ, ਦੂਜਾ ਬੰਬੇ, ਤੀਜਾ ਮਦਰਾਸ। ਤੇ ਉਸ ਤੋਂ ਬਾਅਦ 1921 'ਚ ਇਹਨਾਂ ਤਿੰਨਾਂ ਨੂੰ ਮਰਜ ਕਰਕੇ ਬਣਾਤਾ ਸੀਗਾ ਇੰਪੀਰੀਅਲ ਬੈਂਕ। ਸੋ ਇਹ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਲਕੱਤਾ। ਕੁਛ ਐਕਸਪਲੇਨੇਸ਼ਨ ਜਿਹੜੀ ਮੈਨੂੰ ਲੱਗਦਾ ਦੇਣੀ ਬੇਹੱਦ ਜ਼ਰੂਰੀ ਹੈ। ਕਲਕੱਤਾ ਬੈਂਕਿੰਗ ਸੈਂਟਰ ਰਿਹਾ ਹੈ ਤੇ ਸਭ ਤੋਂ ਪਹਿਲਾਂ ਕਹਿੰਦੇ ਜੀ ਇੱਕ ਬੈਂਕ ਖੁੱਲਿਆ ਹੈ, ਬੈਂਕ ਆਫ ਹਿੰਦੁਸਤਾਨ ਜਿਹੜਾ ਹੈ ਇਹ ਸਭ ਤੋਂ ਪਹਿਲਾਂ ਅਲੈਗਜ਼ੈਂਡਰ ਐਂਡ ਕੰਪਨੀ ਨੇ 1777 'ਚ ਖੋਲਿਆ, ਅੱਜ ਦੀ ਹੋਂਦ ਖਤਮ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਪ੍ਰੈਜ਼ੀਡੈਂਸੀ ਬੈਂਕ ਬਣਾਏ, ਸਭ ਤੋਂ ਪਹਿਲਾਂ ਕਲਕੱਤੇ, ਫਿਰ ਬੰਬੇ ਤੇ ਫਿਰ ਉਸ ਤੋਂ ਬਾਅਦ ਮਦਰਾਸ। ਸੋ ਜਿਹੜਾ ਬੈਂਕ ਆਫ ਕਲਕੱਤਾ ਸੀ ਉਹ ਵਕਤ ਦੇ ਨਾਲ ਬੈਂਕ ਆਫ ਬੰਗਾਲ ਬਣ ਗਿਆ। ਉਸ ਤੋਂ ਬਾਅਦ ਇਹਨਾਂ ਨੇ ਬੈਂਕ ਆਫ ਬੰਬੇ ਬਣਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਬੈਂਕ ਆਫ ਮਦਰਾਸ 1840 ਤੇ 1843 'ਚ। 1921 'ਚ ਇਹ ਤਿੰਨੇ ਬੈਂਕ ਜਿਹੜੇ ਸੀਗੇ ਇਹ ਮਰਜ ਹੋ ਕੇ ਬਣ ਗਏ ਇੰਪੀਰੀਅਲ ਬੈਂਕ। ਸੋ ਇਹ ਬੈਂਕਾਂ ਦੀ ਕਹਾਣੀ ਵੀ ਆ ਤੇ ਨਾਲੇ ਮਾਡਰਨ ਹਿਸਟਰੀ ਦਾ ਇੱਕ ਪੱਖ ਵੀ ਸਮਝ ਆ ਗਿਆ ਸਾਨੂੰ। ਨੈਕਸਟ ਇਟ ਮੀਨਸ ਤੁਹਾਨੂੰ ਸਮਝਾਉਣਾ ਚਾਹੀਦਾ ਹੈ ਕਿ ਮਾਡਰਨ ਹਿਸਟਰੀ 'ਚ ਆ ਵੀ ਕਿਤੇ ਚੀਜ਼ਾਂ ਨਾ ਛੱਡ ਦਿਓ। ਅੰਗਰੇਜ਼ਾਂ ਦੀਆਂ ਕਮਰਸ਼ੀਅਲ ਪ੍ਰੋਪਰਟੀਜ਼ ਵਾਲਾ ਜਿਹੜਾ ਟੌਪਿਕ ਆ ਨਾ ਕਿ ਬਈ ਕਿਹੜੇ ਐਕਟ ਨਾਲ ਉਹਨਾਂ ਨੂੰ ਚਾਈਨਾ ਦੇ ਨਾਲ ਮੋਨੋਪੋਲੀ ਮਿਲੀ, ਕਿਹੜੇ ਐਕਟ ਨੇ ਚਾਈਨਾ ਦੇ ਨਾਲ ਮੋਨੋਪੋਲੀ ਖਤਮ ਕਰਤੀ, ਕਿਹੜੇ ਐਕਟ ਨਾਲ ਉਹਨਾਂ ਦਾ ਅਫਗਾਨਿਸਤਾਨ ਨਾਲ ਰੂਟ ਖੁੱਲਿਆ, ਐਵੇਂ ਦੀਆਂ ਗੱਲਾਂ ਪੇਪਰ 'ਚ ਆਉਂਦੀਆਂ ਰਹਿੰਦੀਆਂ। ਖੈਰ ਨੈਕਸਟ, ਉਸ ਤੋਂ ਬਾਅਦ ਅਗਲਾ ਸਵਾਲ ਆ ਗਿਆ, ਟੀਪੂ ਸੁਲਤਾਨ ਕਿਸ ਲੜਾਈ 'ਚ ਉਹਦਾ ਕਤਲ ਹੋ ਗਿਆ। ਹੁਣ ਤੁਹਾਨੂੰ ਪਤਾ ਹੈ ਕਿ ਅੰਗਰੇਜ਼ਾਂ ਦੀਆਂ ਮਾਈਸੂਰ ਦੇ ਨਾਲ ਚਾਰ ਲੜਾਈਆਂ ਹੋਈਆਂ, ਇੱਕ 1769 ਫਿਰ 80-84, ਇੱਕ 67-79। ਉਹਦੇ 'ਚ ਟੀਪੂ ਸੁਲਤਾਨ ਦੇ ਪਿਤਾ ਹੈਦਰ ਅਲੀ ਜਿਹੜੇ ਆ ਉਹ ਲੜਾਈ ਲੜਦੇ ਆ ਤੇ ਜਿੱਤਦੇ ਆ ਟ੍ਰਿਟੀ ਆਫ ਮਦਰਾਸ ਨਾਲ। 80-84 ਤੱਕ ਹੈਦਰ ਅਲੀ ਚੱਲਦੀ ਲੜਾਈ 'ਚ ਸ਼ਹੀਦ ਹੋ ਜਾਂਦੇ ਆ ਤੇ ਲੜਾਈ ਕੰਟੀਨਿਊ ਕਰਦਾ ਹੈ ਟੀਪੂ ਸੁਲਤਾਨ। ਬਰਾਬਰ ਬਰਾਬਰ ਲੈਂਦੀ ਆ, ਨੁਕਸਾਨ ਟੀਪੂ ਸੁਲਤਾਨ ਹੁਣਾਂ ਦਾ ਵੱਧ ਹੁੰਦਾ ਹੈ। 84 'ਚ ਲੜਾਈ ਖਤਮ ਹੁੰਦੀ ਹੈ ਟ੍ਰਿਟੀ ਆਫ ਮੰਗਲੌਰ ਨਾਲ। 90-93 'ਚ ਕਾਰਨਵਾਲਿਸ ਫਿਰ ਹਮਲਾ ਕਰਦਾ ਹੈ ਤੇ ਉਹ 93 'ਚ ਟੀਪੂ ਸੁਲਤਾਨ ਨੂੰ ਹਰਾ ਦਿੰਦਾ ਹੈ ਤੇ ਸੰਧੀ ਕਰਦਾ ਹੈ ਟ੍ਰਿਟੀ ਆਫ ਸ਼੍ਰੀ ਰੰਗਾਪਟਨਮ। 1799 ਦੇ ਵਿੱਚ ਵੈਲਸ ਨੇ ਚੌਥੀ ਐਂਗਲੋ ਮਾਈਸੂਰ ਜੰਗ ਦੇ ਵਿੱਚ ਖਤਮ ਕਰ ਦਿੰਦਾ ਹੈ ਟੀਪੂ ਸੁਲਤਾਨ ਨੂੰ। ਇਹ ਚੌਥੀ ਐਂਗਲੋ ਮਾਈਸੂਰ ਜੰਗ ਸੀਗੀ। ਬਹੁਤ ਕਈ ਵਾਰੀ ਫੈਕਟਸ ਜਿਹੜੇ ਆ ਉਹ ਪੁੱਛੇ ਜਾਂਦੇ ਆ, ਪੂਰੀ ਦੀ ਪੂਰੀ ਸਟੋਰੀ ਜਿਹੜੀ ਆ ਮੈਂ ਤੁਹਾਡੇ ਸਾਹਮਣੇ ਰੱਖਤੀ। ਤੁਹਾਨੂੰ ਪਤਾ ਤੁਹਾਨੂੰ ਪੇਪਰ 'ਚ ਸਵਾਲ ਕਿਵੇਂ ਆਊਗਾ, ਪਹਿਲੀ ਐਂਗਲੋ ਮਰਾਠਾ ਜੰਗ 'ਚ ਕਿਹੜੀਆਂ ਚਾਰ ਟ੍ਰੀਟੀਜ਼ ਹੋਈਆਂ? ਗੌਰ ਕਰਿਓ, ਪਹਿਲੀ ਐਂਗਲੋ ਮਰਾਠਾ ਜੰਗ 'ਚ ਕਿਹੜੀਆਂ ਕਿਹੜੀਆਂ ਚਾਰ ਟ੍ਰੀਟੀਜ਼ ਹੋਈਆਂ? ਟ੍ਰੀਟੀ ਆਫ ਸਲਵਾਈ ਹੋ ਗਈ, ਠੀਕ ਆ, ਟ੍ਰੀਟੀ ਆਫ ਪੁਰੰਦਰ ਹੋ ਗਈ। ਸੋ ਇਹ ਤਿੰਨ ਚਾਰ ਟ੍ਰੀਟੀਜ਼ ਜਿਹੜੀਆਂ ਹੋਈਆਂ ਸੀਗੀਆਂ ਇਹਨਾਂ ਚਾਰ ਟ੍ਰੀਟੀਜ਼ ਨੂੰ ਲਾਈਨ 'ਚ ਲਾਓ ਕਹਿੰਦੇ। ਫਿਰ ਦੂਜੀ ਐਂਗਲੋ ਮਰਾਠਾ ਜੰਗ ਕੀ, ਇਹਦੇ 'ਚੋਂ ਕਿਹੜੀ ਟ੍ਰੀਟੀ ਹੋਲਕਰਜ਼ ਨਾਲ ਹੋਈ, ਕਿਹੜੀ ਟ੍ਰੀਟੀਜ਼ ਜਿਹੜੀ ਆ ਸਿੰਧਿਆਸ ਦੇ ਨਾਲ ਹੋਈ, ਐਵੇਂ ਦਾ ਸਵਾਲ ਆਜੂਗਾ। ਸੋ ਐਂਗਲੋ ਮਰਾਠਾ ਜੰਗ ਹੋ ਗਈ, ਐਂਗਲੋ ਮੈਸੂਰ ਜੰਗ ਹੋ ਗਈ, ਕਰਨਾਟਕ ਦੀਆਂ ਜੰਗਾਂ ਹੋ ਗਈਆਂ, ਬੰਗਾਲ ਦੀਆਂ ਜੰਗਾਂ, ਕਿਹੜੀਆਂ ਕਿਹੜੀਆਂ ਟ੍ਰੀਟੀਆਂ ਇਹਨਾਂ 'ਚ ਹੋਈਆਂ? ਇੱਕ ਇੱਕ ਜੰਗ 'ਚ ਤਿੰਨ ਤਿੰਨ ਚਾਰ ਚਾਰ ਟ੍ਰੀਟੀਜ਼ ਹੋਈਆਂ ਤੇ ਜਿਹੜੇ ਆਪਾਂ ਸ਼ਾਰਟ ਨੋਟਸ ਬਣਾਉਂਦੇ ਹਾਂ ਨਾ ਉਹਨਾਂ 'ਚ ਬਹੁਤ ਵੱਡਾ ਰੋਲ ਅਦਾ ਕਰਦੀਆਂ। ਤੁਹਾਨੂੰ ਜਦੋਂ ਤੁਸੀਂ ਪੇਪਰ ਆਊਗਾ ਨਾ, ਸਿਰਫ ਇਕੱਲੇ ਲੈਕਚਰਸ ਤਾਂ ਲਾ ਲਏ, ਲੈਕਚਰ ਲਾ ਕੇ ਟੈਸਟ ਵੀ ਦੇ ਤੇ, ਪੇਪਰਾਂ ਦੇ ਨੇੜੇ ਜਾ ਕੇ ਤੁਹਾਡੇ ਕੋਲ ਡੇਢ ਡੇਢ ਸਾਲ ਵਾਸਤੇ ਬੈਚ ਆ, ਹੁਣ ਪੇਪਰਾਂ ਦੇ ਕੋਲ ਜਾ ਕੇ ਮੈਰਾਥਨਸ ਵਾਰ ਵਾਰ ਕਰਿਓ, ਤੁਹਾਨੂੰ ਪੱਕੇ ਪੈਰੀ ਹੋ ਜਾਊਗਾ ਸਾਰਾ ਕਨਸੈਪਟ। ਉਮੀਦ ਕਰਦਾ ਕਿ ਆਹ ਸਵਾਲ ਸਮਝ ਆ ਗਿਆ ਹੋਊਗਾ। ਨੈਕਸਟ, ਉਸ ਤੋਂ ਬਾਅਦ ਆ ਗਿਆ ਕਹਿੰਦੇ ਡੈਨਿਸ਼, ਜਿਹੜੀ ਡੈਨਮਾਰਕ ਦੀ ਈਸਟ ਇੰਡੀਆ ਕੰਪਨੀ ਸੀਗਾ ਉਹਦਾ ਹੈੱਡਕੁਆਟਰ ਜਿਹੜਾ ਹੈ ਉਹ ਕਿਹੜਾ ਸੀਗਾ, ਇਹਨਾਂ ਸ਼ਹਿਰਾਂ 'ਚੋਂ ਕਿਹੜਾ ਸ਼ਹਿਰ ਡੈਨਮਾਰਕ ਦਾ ਡੈਨਮਾਰਕ ਦੀ ਕੰਪਨੀ ਦਾ ਹੈੱਡਕੁਆਟਰ ਰਿਹਾ ਹੈ? ਹੁਣ ਦੇਖੋ ਸਭ ਤੋਂ ਇੰਪੋਰਟੈਂਟ ਗੱਲ, ਇਹਦੇ 'ਚ ਪੇਪਰ 'ਚ ਕੀ ਆ ਸਕਦਾ, ਗੌਰ ਕਰਿਓ, ਸਵਾਲ ਤਾਂ ਤੁਸੀਂ ਕਰ ਹੀ ਲਿਆ ਹੋਊਗਾ। ਹੁਣ ਤੁਸੀਂ ਦੇਖੋ ਚਾਰ ਈਸਟ ਇੰਡੀਆ ਕੰਪਨੀਆਂ, ਇੱਕ ਅੰਗਰੇਜ਼ਾਂ ਦੀ, ਅੰਗਰੇਜ਼ਾਂ ਤੋਂ ਬਾਅਦ ਜੇ ਮੈਂ ਸਹੀ ਅੰਗਰੇਜ਼ਾਂ ਤੋਂ ਵੀ ਪਹਿਲਾਂ ਮੈਂ ਨਾਮ ਲਵਾਂ ਪੁਰਤਗਾਲੀਆਂ ਦੀ, ਅੰਗਰੇਜ਼ਾਂ ਦੀ, ਉਸ ਤੋਂ ਬਾਅਦ ਮੈਂ ਤੀਸਰਾ ਨਾਮ ਲਊਂਗਾ ਡੱਚ ਵਾਲਿਆਂ ਦੀ, ਚੌਥਾ ਨਾਮ ਲਊਂਗਾ ਡੇਨਸ ਦੀ ਤੇ ਪੰਜਵਾਂ ਨਾਮ ਲਊਂਗਾ ਮੈਂ ਫ੍ਰੈਂਚ ਵਾਲਿਆਂ ਦੀ। ਕਿਉਂਕਿ ਇਹ 1498 'ਚ ਆ ਕੇ 1502 'ਚ ਪਹਿਲੀ ਫੈਕਟਰੀ ਲਾਉਂਦੇ ਆ, ਇਹ 1600 'ਚ ਆਪਣੀ ਕੰਪਨੀ ਬਣਾਉਂਦੇ ਆ ਤੇ ਤਕਰੀਬਨ ਮਤਲਬ ਕਿ 1608 'ਚ ਆ ਕੇ ਆਪਣਾ ਕੰਮ ਸਥਾਪਿਤ ਕਰਦੇ ਆ, ਠੀਕ ਆ। ਇਹ ਉਸ ਤੋਂ ਬਾਅਦ ਡੱਚ ਵਾਲੇ ਆਉਂਦੇ ਆ, ਉਹ 1602 'ਚ ਤੇ 1607 'ਚ ਜਾਂ ਉਸ ਤੋਂ ਲੇਟ ਆਪਣਾ ਕੰਮ ਸਥਾਪਿਤ ਕਰਦੇ ਆ। ਡੈਨਮਾਰਕ ਵਾਲਿਆਂ ਦੀ ਇੰਗਲੈਂਡ, ਉੱਥੇ ਡੈਨਮਾਰਕ 'ਚ ਰਾਜਾ ਪਰਮਿਸ਼ਨ ਦਿੰਦਾ ਹੈ 1616 'ਚ ਤੇ ਭਾਰਤ ਆ ਕੇ ਆਪਣੀ ਕੰਪਨੀ ਲਾਉਂਦੇ ਆ 1620 'ਚ। ਤੇ ਉਸ ਤੋਂ ਬਾਅਦ ਫਰਾਂਸ ਵਾਲੇ ਆ 1664 'ਚ,
ਉਹਨਾਂ ਨੂੰ ਉੱਥੋਂ ਦਾ ਰਾਜਾ ਪਰਮਿਸ਼ਨ ਦਿੰਦਾ ਹੈ ਤੇ 68 ਚ ਆ ਕੇ ਭਾਰਤ ਚ ਕੰਪਨੀ ਲਾਉਂਦੇ ਆ। ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਕਿ ਪਹਿਲੀ ਫੈਕਟਰੀ ਕਿੱਥੇ ਲਾਈ, ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਸੀ ਕਿ ਬਾਅਦ ਚ ਮੇਨ ਹੈੱਡਕੁਆਰਟਰ ਕਿੱਥੇ ਬਣਾਇਆ, ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਸਭ ਤੋਂ ਪਹਿਲਾਂ ਕਿਹੜੇ ਸਾਲ ਚ ਆਏ, ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਕਿ ਇਹਨਾਂ ਦੀ ਕੰਪਨੀ ਆਪਣੇ ਦੇਸ਼ ਚ ਕਿਹੜੇ ਸਾਲ ਚ ਬਣੀ, ਤੇ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਕਿਹੜੇ ਸਾਲ ਇਹ ਵਾਪਸ ਗਏ ਆ, ਜਾਂ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਕਿ ਵਾਪਸ ਜਾਣ ਵਾਲਿਆਂ ਚ ਸਭ ਤੋਂ ਪਹਿਲਾਂ ਕੌਣ ਸੀ। ਡੱਚ ਪਹਿਲਾਂ ਗਏ, ਡੇਨਸ ਨੀਕੋਬਾਰ ਦੀ ਲੜਾਈ ਹਰਾ ਕੇ 1 ਜਨਵਰੀ 1869 ਚ ਗਏ, 1800 ਈਸਵੀ ਦੇ ਵਿੱਚ ਡੱਚ ਚਲੇ ਗਏ, 1869 ਚ ਡੇਨਸ ਚਲੇ ਗਏ, ਉਸ ਤੋਂ ਬਾਅਦ 1947-47 ਚ ਅੰਗਰੇਜ਼ ਚਲੇ ਗਏ, 1954 ਚ ਫਰੈਂਚ ਚਲੇ ਗਏ ਪੁਡੂਚੇਰੀ ਨੂੰ ਛੱਡ ਕੇ, 1961 ਚ ਸਭ ਤੋਂ ਲੇਟ ਗੋਆ ਛੱਡ ਕੇ ਪੁਡੂਚੇਰੀ, ਗੋਆ ਛੱਡ ਕੇ ਪੁਰਤਗਾਲੀ ਗਏ। ਕਿਹੜਾ ਪਹਿਲਾਂ ਆਇਆ, ਕਿਹੜਾ ਬਾਅਦ ਚ ਗਿਆ, ਕਿਹੜੇ ਕਿਹੜੇ ਮੇਨ ਸੈਂਟਰ, ਇੱਕ ਟਾਈਮ ਹੁੰਦਾ ਸੀ ਇਕੱਲਾ ਹੈੱਡਕੁਆਰਟਰ, ਹੁਣ ਮੇਨ ਸੈਂਟਰਾਂ ਦੇ ਵੀ ਸਵਾਲ ਪੁੱਛਿਆ ਜਾ ਰਿਹਾ ਹੈ। ਤੀਜਾ ਸਵਾਲ ਕਿ ਬਈ ਇਹਨਾਂ ਦਾ ਪਹਿਲੀ ਪਹਿਲੀ ਫੈਕਟਰੀ ਕਿੱਥੇ ਆ, ਕਿਹੜੇ ਸਾਲ ਇਹਨਾਂ ਦੀ ਫੈਕਟਰੀ ਯੂਰੋਪ ਚ ਬਣੀ, ਉੱਥੋਂ ਦੇ ਰਾਜੇ ਨੇ ਪਰਮਿਸ਼ਨ ਦੇ ਕੇ ਬਣਾਈ, ਤੇ ਫਿਰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਕਿਹੜੀ ਫੈਕਟਰੀ ਜਿਹੜੀ ਆ ਮਤਲਬ ਕਿ ਕਿੱਥੇ ਆ ਕੇ ਇਹਨਾਂ ਨੇ ਆਪਣੀ ਪਹਿਲੀ ਫੈਕਟਰੀ ਲਾਈ। ਸੋ ਇਹ ਉਮੀਦ ਕਰਦਾ ਕਿ ਕਹਾਣੀ ਸਮਝ ਆ ਗਈ ਹੋਊਗੀ। ਹੁਣ ਗੱਲ ਡੈਨਮਾਰਕ ਦੀ, ਡੈਨਮਾਰਕ ਵਾਲੇ ਜਿਹੜੇ ਆ ਉਹਨਾਂ ਦਾ ਹੈੱਡਕੁਆਰਟਰ ਬੰਗਾਲ ਦਾ ਸਿਰਾਮਪੁਰ ਆ। ਯਾਦ ਰੱਖਿਓ ਡੈਨਿਸ਼ ਈਸਟ ਇੰਡੀਆ ਕੰਪਨੀ, ਉੱਥੋਂ ਦੇ ਰਾਜੇ ਨੇ 1616 ਚ ਪਰਮਿਸ਼ਨ ਦਿੱਤੀ, 1620 ਦੇ ਵਿੱਚ ਉਹਨਾਂ ਨੇ ਤ੍ਰਿਨਕੋਬਾਰ ਦੇ ਵਿੱਚ ਆਪਣੀ ਪਹਿਲੀ ਫੈਕਟਰੀ ਲਾਈ, ਤੇ ਪੱਕਾ ਹੈੱਡਕੁਆਰਟਰ ਉਹਨਾਂ ਨੇ ਇੰਡੀਆ ਦੇ ਵਿੱਚ ਬਣਾਇਆ ਬੰਗਾਲ ਦੇ ਵਿੱਚ ਸਿਰਾਮਪੁਰ। ਉਮੀਦ ਕਰਦਾ ਕਿ ਇਹ ਕਹਾਣੀ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ। ਸੋ ਕਲੀਅਰ ਆ ਕਨਸੈਪਟ। ਨੈਕਸਟ, ਉਸ ਤੋਂ ਬਾਅਦ ਆ ਗਿਆ ਜੀ ਅਗਲਾ ਸਵਾਲ, ਕਹਿੰਦੇ 1717 ਦੇ ਵਿੱਚ ਉਹ ਕੌਣ ਸੀਗਾ ਜਿਹਨੇ ਫਾਰੂਕ ਸਿਆਰ ਦੇ ਅੰਡਰ ਬੰਗਾਲ ਦਾ ਗਵਰਨਰ ਜਨਰਲ ਜਿਹੜਾ ਸੀਗਾ ਉਹ ਬਣਿਆ। ਠੀਕ ਆ, ਮਤਲਬ ਫਾਰੂਕ ਸਿਆਰ ਜਦੋਂ ਦਿੱਲੀ ਦਾ ਮੁਗਲ ਸ਼ਾਸਕ ਸੀ ਉਹਦੇ ਤੋਂ ਆਜ਼ਾਦ ਹੋ ਕੇ ਜਿਹਨੇ ਜਿਹੜਾ ਬੰਗਾਲ ਦਾ ਪਹਿਲਾ ਗਵਰਨਰ ਬਣਿਆ, ਉਸ ਤੋਂ ਪਹਿਲਾਂ ਉਹਨੂੰ ਔਰੰਗਜ਼ੇਬ ਨੇ 1691 ਚ ਉੱਥੇ ਦੀਵਾਨ ਲਾ ਕੇ ਭੇਜਿਆ ਸੀ। ਨਾਮ ਸੀਗਾ ਮੁਰਸ਼ਿਦ ਕੁਲੀ ਖਾਨ। ਸੋ ਮੁਰਸ਼ਿਦ ਕੁਲੀ ਖਾਨ ਤਾਂ ਸਮਝ ਆ ਗਿਆ ਸਾਨੂੰ, ਬਾਕੀ ਕੌਣ ਆ, ਸੱਤਦ ਖਾਨ ਕੌਣ ਆ, ਇਹ ਬਹਿਰਾਮ ਖਾਨ ਦੇ ਨਾਮ ਨਾਲ ਵੀ ਮਸ਼ਹੂਰ ਸੀ। ਇਹਨੇ ਬਗਾਵਤ ਕਰਕੇ ਮੁਹੰਮਦ ਸ਼ਾਹ ਰੰਗੀਲੇ ਤੋਂ ਅਵਧ ਨੂੰ ਇੰਡੀਪੈਂਡੈਂਟ ਆਜ਼ਾਦ ਕਰ ਲਿਆ ਸੀ। 1724 ਚ ਮੀਰ ਕਮਰ ਉਲ ਦੀਨ ਸਿੱਦਕੀ ਨੇ ਹੈਦਰਾਬਾਦ ਆਜ਼ਾਦ ਕਰਤਾ ਸੀਗਾ 1724 ਚ। ਇਹਨੂੰ ਲੋਕ ਅਸ਼ਕ ਸ਼ਾਹ ਵੰਸ਼ ਜਾਣਦੇ ਆ, ਲੋਕ ਇਹਨੂੰ ਕੁਲੀਚ ਖਾਨ ਵੀ ਕਹਿੰਦੇ ਆ। ਸੋ ਬਹੁਤ ਇੰਪੋਰਟੈਂਟ ਨਾਮ ਹੈ। ਸੋ ਮੁਰਸ਼ਿਦ ਕੁਲੀ ਖਾਨ ਉਸ ਸ਼ਖਸ ਦਾ ਨਾਮ ਆ ਜਿਹਨੇ 1717 ਚ ਫਾਰੂਕ ਸਿਆਰ ਦੇ ਸਮੇਂ ਚ ਬੰਗਾਲ ਚ ਬਗਾਵਤ ਕਰਕੇ ਉਹਨੂੰ ਇੰਡੀਪੈਂਡੈਂਟ ਕਰ ਲਿਆ ਸੀ। ਹੁਣ ਪੇਪਰ ਦੇ ਵਿੱਚ ਇੱਕ ਗੱਲ ਤਾਂ ਬੜੀ ਇੰਪੋਰਟੈਂਟ ਆ, ਆਹ 3-4 ਨਾਮ, ਹੈਦਰਾਬਾਦ ਜਿਹੜਾ ਹੈ ਉਹਦਾ ਨਾਮ ਤੇ ਸਮਝ ਆ ਗਿਆ ਮੁਰਸ਼ਿਦ ਕੁਲੀ ਖਾਨ। ਹੈਦਰਾਬਾਦ ਦੇ ਨਿਜ਼ਾਮ ਨੂੰ, ਹੈਦਰਾਬਾਦ ਨੂੰ ਅੱਡ ਕਰਨ ਵਾਲਾ ਸੀ ਮੀਰ ਕਾਸਮਉਦੀਨ ਸਿੱਦਕੀ, ਤੇ ਇਹਨੇ ਇੱਕ ਵੰਸ਼ ਸ਼ੁਰੂ ਕੀਤਾ ਸੀ ਅਸ਼ਬ ਸ਼ਾਹ ਵੰਸ਼। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨੂੰ ਕਿਲਿਚ ਖਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਕਿਲਿਚ ਖਾਨ ਦਾ ਖਿਤਾਬ ਇਹਨੂੰ ਔਰੰਗਜ਼ੇਬ ਨੇ ਦਿੱਤਾ ਸੀ, ਨਿਜ਼ਾਮੁਲ ਮੁਲਕ ਦਾ ਖਿਤਾਬ ਇਹਨੂੰ ਫਾਰੂਕ ਸਿਆਰ ਨੇ ਦਿੱਤਾ ਸੀਗਾ, ਤੇ ਅਸ਼ਬ ਸ਼ਾਹ ਦਾ ਖਿਤਾਬ ਇਹਨੂੰ ਮੁਹੰਮਦ ਸ਼ਾਹ ਰੰਗੀਲਾ ਨੇ ਦਿੱਤਾ ਸੀਗਾ। ਇਹਨੇ ਆਪਣੇ ਆਪ ਨੂੰ 1724 ਚ ਆਜ਼ਾਦ ਕਰਤਾ ਸੀ। ਪਹਿਲਾਂ ਇਹ ਮੁਹੰਮਦ ਸ਼ਾਹ ਰੰਗੀਲਾ ਦੇ ਦਰਬਾਰ ਚ ਸੀ, ਤੇ ਜਦੋਂ ਇਹਨੇ ਆਪਣੇ ਆਪ ਨੂੰ ਆਜ਼ਾਦ ਡਿਕਲੇਅਰ ਕਰਤਾ, ਰੰਗੀਲਾ ਨੇ ਵੀ ਹਾਂ ਚ ਹਾਂ ਭਰਤੀ ਜਾ ਯਾਰ। ਖੈਰ, ਸੱਦਤ ਖਾਨ ਜਿਹੜਾ ਸੀਗਾ ਇਹਨੂੰ ਬਹਿਰਾਮੁਲ ਮੁਲਕ ਵੀ ਕਿਹਾ ਗਿਆ। ਇਹਨੇ ਮਤਲਬ ਕਿ 1722 ਦੇ ਵਿੱਚ ਇੰਡੀਪੈਂਡੈਂਟ ਅਵਧ ਡਿਕਲੇਅਰ ਕਰਤਾ ਸੀਗਾ ਰੰਗੀਲੇ ਦੇ ਵੇਲੇ। ਉਸ ਤੋਂ ਬਾਅਦ ਮੁਰਸ਼ਿਦ ਕੁਲੀ ਖਾਨ, ਇਹਨੂੰ ਮੁਹੰਮਦ ਹਾਦੀ, ਵੈਸੇ ਇਹ ਇੱਕ ਹਿੰਦੂ ਸੀਗਾ, ਇਹਨੂੰ ਇੱਕ ਪਰਸ਼ੀਅਨ ਨੇ ਪਾਲਿਆ ਸੀਗਾ, ਸੂਰਿਆ ਨਾਰਾਇਣ ਮਿਸ਼ਰਾ ਇਹਦਾ ਓਰਿਜਿਨਲ ਨਾਮ ਸੀ। ਫਿਰ ਮੁਰਸ਼ਿਦ ਕੁਲੀ ਖਾਨ ਜਿਹੜਾ ਸੀਗਾ ਇਹਨੂੰ ਮਤਲਬ ਕਿ ਹਾਜ਼ੀ ਸਾਫੀ ਨੇ ਅਡੋਪਟ ਕੀਤਾ, ਤੇ ਫਿਰ ਇਹਨੂੰ ਨਾਮ ਮਿਲਿਆ ਮੁਹੰਮਦ ਹਾਦੀ। ਤੇ ਜਦੋਂ ਇਹ ਇੰਡੀਪੈਂਡੈਂਟ ਦੀਵਾਨ ਬਣਿਆ 1691 ਚ ਔਰੰਗਜ਼ੇਬ ਦੁਆਰਾ, ਤੇ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਇਹਨੇ ਅਗਲੇ ਮੁਗਲ ਸ਼ਾਸਕਾਂ ਨੂੰ ਅੱਖਾਂ ਕੱਢੀਆਂ, ਤੇ 1717 ਦੇ ਵਿੱਚ ਫਾਰੂਕ ਸਿਆਰ ਦੇ ਵੇਲੇ ਇਹ ਮਤਲਬ ਕਿ ਇੰਡੀਪੈਂਡੈਂਟ ਡਿਕਲੇਅਰ ਕਰ ਗਿਆ। ਲਓ ਜੀ, ਕਾਫੀ ਐਕਸਪੀਰੀਅੰਸ ਜਿਹੜੇ ਆ ਮੈਨੂੰ ਲੱਗਦਾ ਨਹੀਂ ਸੀ, ਪਰ ਕਾਫੀ ਬੱਚੇ ਜਵਾਬ ਦੇ ਰਹੇ ਆ, ਤਾਂ ਹੁਣ ਮੈਂ ਉਮੀਦ ਕਰੂੰਗਾ ਕਿ ਤੁਸੀਂ 6ਵੇਂ ਸਵਾਲ ਦਾ ਜਵਾਬ ਵੀ ਐਕਸਪੀਰੀਅੰਸ ਦੇਣਗੇ। ਤੇ ਲੈਟਸ ਸਟਾਰਟ। ਲਓ ਜੀ, ਹੁਣ ਦੱਸੋ ਵੀ ਕਹਿੰਦਾ ਜੀ ਉਹ ਕਿਹੜਾ ਫਰੈਂਚ ਕਮਾਂਡਰ ਸੀਗਾ ਜਿਹੜਾ ਵੱਡੀ ਵਾਸ਼ ਦੀ ਲੜਾਈ ਚ ਹਾਰ ਗਿਆ। ਹੁਣ ਦੇਖੋ, ਤੁਹਾਨੂੰ ਸ਼ਾਇਦ ਇਹ ਵੀ ਗੱਲ ਨਾ ਪਤਾ ਹੋਵੇ ਕਿ ਕਰਨਾਟਕ ਦੀਆਂ ਜੰਗਾਂ ਅੰਗਰੇਜ਼ਾਂ ਨੇ ਸਾਊਥ ਇੰਡੀਆ ਦੇ ਰਾਜਿਆਂ ਨਾਲ ਲੜੀਆਂ, ਤੇ 3 ਜੰਗਾਂ ਕਰਨਾਟਕ ਦੀਆਂ ਮਸ਼ਹੂਰ ਹੋਈਆਂ, ਇਹ ਪਹਿਲੀ ਕਰਨਾਟਕ ਜੰਗ, ਦੂਜੀ ਕਰਨਾਟਕ ਤੇ ਤੀਜੀ।
ਪਹਿਲੀ ਕਰਨਾਟਿਕ ਜੰਗ ਦੀ ਸਭ ਤੋਂ ਮਸ਼ਹੂਰ ਲੜਾਈ ਹੈ ਬੈਟਲ ਆਫ ਅਦਾਰ, ਦੂਜੀ ਜੰਗ ਦੀ ਬੈਟਲ ਆਫ ਅੰਬੂਰ ਤੇ ਤੀਜੀ ਕਰਨਾਟਿਕ ਜੰਗ 'ਚ ਸਭ ਤੋਂ ਮਸ਼ਹੂਰ ਲੜਾਈ ਹੈ ਬੈਟਲ ਆਫ ਵੰਡੀਵਾਸ਼। ਇਸ ਬੈਟਲ ਆਫ ਵੰਡੀਵਾਸ਼ ਜਿਹੜਾ ਅੰਗਰੇਜ਼ਾਂ ਦਾ ਅਫਸਰ ਲਾਰਡ ਕਲਾਈਵ ਸੀ, ਉਹਨੇ ਉਸ ਵੇਲੇ ਦੇ ਅੰਗਰੇਜ਼ਾਂ ਫ੍ਰੈਂਚ ਅਫਸਰ ਕਾਊਂਟ ਲੈਲੀ ਨੂੰ ਹਰਾਤਾ ਸੀਗਾ, ਕਿਉਂਕਿ ਕਾਊਂਟ ਲੈਲੀ ਕੌਣ ਸੀ ਜਿਹੜਾ ਡੁਪਲੈਸ ਦੇ ਜਾਣ ਤੋਂ ਬਾਅਦ ਤੀਜੀ ਕਰਨਾਟਿਕ ਜੰਗ ਦੇ ਵਿੱਚ ਅੰਗਰੇਜ਼ਾਂ ਦਾ ਫ੍ਰੈਂਚ ਵਾਲਿਆਂ ਦਾ ਲੀਡਰ ਸੀ। ਸੋ ਕਾਊਂਟ ਲੈਲੀ ਉਹ ਫ੍ਰੈਂਚ ਕਮਾਂਡਰ ਸੀ ਜਿਹਨੂੰ ਅੰਗਰੇਜ਼ ਕਮਾਂਡਰ ਨੇ ਹਰਾਇਆ ਤੇ ਬੈਟਲ ਆਫ ਵੰਡੀਵਾਸ਼ 1760 ਚ ਹੋਈ। ਇਟ ਇਜ਼ ਦੀ ਪਾਰਟ ਆਫ ਤੀਜੀ ਕਰਨਾਟਿਕ ਜੰਗ, ਇਹ ਤੀਜੀ ਕਰਨਾਟਿਕ ਜੰਗ ਦਾ ਹਿੱਸਾ ਹੈ। ਸੋ ਮੋਸਟ ਇੰਪੋਰਟੈਂਟ ਗੱਲ ਆ ਤੁਹਾਡੇ ਸਾਹਮਣੇ ਮੈਂ ਫੈਕਟਰ ਕਲੀਅਰ ਕਰਤਾ। ਤਾਂ ਆਹ ਦੇਖੋ, ਜੇ ਤੁਸੀਂ ਮੈਨੂੰ ਕਹੋਗੇ ਕਿ ਸਰ ਪੇਪਰ ਦੇ ਵਿੱਚ ਤੁਹਾਨੂੰ ਤਿੰਨੇ ਕਰਨਾਟਿਕ ਜੰਗਾਂ ਦੀ ਟਾਈਮ ਲਾਈਨ, ਤੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦੂਜੀ ਕਰਨਾਟਿਕ ਜੰਗ ਤੇ ਪਹਿਲੀ ਕਰਨਾਟਿਕ ਜੰਗ ਤੇ ਤੀਸਰੀ ਕਰਨਾਟਿਕ ਜੰਗ ਕਿਹੜੀ ਕਿਹੜੀ ਟ੍ਰੀਟੀ ਨਾਲ ਖਤਮ ਹੋਈ ਹੈ। ਵਿਚ ਬੈਟਲ ਐਂਡਡ, ਵਿਚ ਵਾਰ ਐਂਡਡ ਵਿਦ ਟ੍ਰੀਟੀ ਆਫ ਮਦਰਾਸ, ਵਿਚ ਵਾਰ ਐਂਡਡ ਵਿਦ ਟ੍ਰੀਟੀ ਆਫ ਪੁਡੂਚੇਰੀ, ਵਿਚ ਵਾਰ ਐਂਡਡ ਵਿਦ ਟ੍ਰੀਟੀ ਆਫ ਐਕਸਚੈਪਲ। ਸੋ ਐਵੇਂ ਦੇ ਸਵਾਲ ਜਿਹੜੇ ਆ ਪੇਪਰ ਚ ਆਉਂਦੇ ਰਹਿੰਦੇ ਆ। ਸੋ ਮੋਸਟ ਇੰਪੋਰਟੈਂਟ ਸਾਨੂੰ ਫੈਕਟ ਪੂਰੇ ਰਟਨੇ ਪੈਣਗੇ। ਤੇ ਸਾਨੂੰ ਮੈਂ ਕਰਨਾਟਿਕ ਜੰਗਾਂ ਵਾਲਾ ਚੈਪਟਰ ਜੇ ਕਿਸੇ ਨੇ ਨਹੀਂ ਕੀਤਾ, ਜਾਓ ਦੁਬਾਰਾ ਲੈਕਚਰ ਦੇਖਣੇ ਜ਼ਰੂਰੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਜਿੱਥੇ ਤੁਸੀਂ ਢਿੱਲੇ ਰਹੇ ਹੋਵੋਗੇ ਤੁਹਾਨੂੰ ਟੈਸਟ 'ਚ ਨੇ ਉੱਥੇ ਹੀ ਸਬਕ ਸਿਖਾ ਦੇਣਾ ਹੈ। ਰਿੰਗ ਫੈਂਸ, ਇਹਨੂੰ ਪੰਜਾਬੀ 'ਚ ਕਹਿੰਦੇ ਆ ਘੇਰਾਬੰਦੀ, ਕਿ ਬਈ ਆਪਣੇ ਗਵਾਂਢੀ ਬੰਦੇ ਨੂੰ ਇਸ ਕਰਕੇ ਸੁਰੱਖਿਆ ਦਿਓ ਕਿ ਉਹਨੂੰ ਕੋਈ ਬਾਹਰ ਲਾ ਕੇ ਘੇਰ ਲਏ। ਰਿੰਗ ਫੈਂਸ ਦੀ ਨੀਤੀ ਦੇ ਨਾਲ ਕਿਹੜਾ ਗਵਰਨਰ ਜਨਰਲ, ਦੇਖੋ ਅੰਗਰੇਜ਼ਾਂ ਦੀਆਂ ਨੀਤੀਆਂ ਬੜੀਆਂ ਮਸ਼ਹੂਰ ਰਹੀਆਂ ਹੈ। ਇੱਕ ਆ ਸਹਾਇਕ ਗਠਜੋੜ, ਸਬਸਿਡਰੀ ਅਲਾਇੰਸ, ਆਪਣੇ ਸਾਥੀ ਨੂੰ ਕਮਜ਼ੋਰ ਕਰ ਦਿਓ, ਉਹਨੂੰ ਪੈਸੇ ਪੂਸੇ ਦੇ ਕੇ ਤੇ ਉਹਦੀ ਸੈਨਾ ਖਿੱਚ ਲਓ, ਉਹਨੂੰ ਕਹਿੰਦੇ ਆ ਸਬਸਿਡਰੀ ਅਲਾਇੰਸ, ਸਹਾਇਕ ਗਠਜੋੜ ਬੈਲੈਂਸ ਲਈ ਲੈ ਕੇ ਆਇਆ। ਹੜੱਪਣ ਦੀ ਨੀਤੀ, ਡਾਕਟ੍ਰਾਈਨ ਆਫ ਲੈਪਸ, ਜਿਹਦਾ ਅਗਲਾ ਵੰਸ਼ ਖਤਮ ਉਹਦੀ ਗੱਦੀ ਖੋਲੋ, ਉਹਨੂੰ ਕਹਿੰਦੇ ਹੜੱਪਣ ਦੀ ਨੀਤੀ। ਡਲਹੌਜ਼ੀ ਲੈ ਕੇ ਆਇਆ, ਕਹਿ ਲਓ ਕਿ ਘੇਰਾਬੰਦੀ, ਰਿੰਗ ਫੈਂਸ ਦੀ ਨੀਤੀ ਕਿ ਆਪਣੇ ਸਾਥੀਆਂ ਨੂੰ ਲਾਲਚ ਦਿਓ, ਨਾਲ ਦੇ ਸਾਥੀ ਦੀ ਇਸ ਕਰਕੇ ਸੁਰੱਖਿਆ ਕਰੋ ਕਿ ਉਹਦੇ ਤੇ ਦੁਸ਼ਮਣ ਹਮਲਾ ਨਾ ਕਰਦੇ, ਇਹਨੂੰ ਕਹਿੰਦੇ ਸੀ ਰਿੰਗ ਫੈਂਸ ਦੀ ਨੀਤੀ। ਲੈ ਕੇ ਆਇਆ ਬੋਰਨ ਹਾਸਟਿੰਗ, ਮੋਸਟ ਇੰਪੋਰਟੈਂਟ ਗੱਲ, ਡਿਊਲ ਸਿਸਟਮ, ਦੋਹਰੀ ਪ੍ਰਣਾਲੀ, ਬੰਗਾਲ ਦੇ ਵਿੱਚ ਪੈਸਾ ਅਸੀਂ ਕਮਾਵਾਂਗੇ ਤੇ ਸ਼ਾਸਨ ਕਰੇ ਜਿਹੜਾ ਉੱਥੋਂ ਦਾ ਨਵਾਬ ਆ ਬੰਗਾਲ ਦਾ, ਇਹਨੂੰ ਕਹਿੰਦੇ ਸੀ ਡਿਊਲ ਸਿਸਟਮ, ਡੁਐਲ ਪ੍ਰਣਾਲੀ, ਦੋਹਰੀ ਪ੍ਰਣਾਲੀ, ਇਹ ਪਾਲਿਸੀ ਲੈ ਕੇ ਆਇਆ ਸੀ ਲਾਰਡ ਕਲਾਈਵ। ਕਾਰਨਵਾਲਿਸ, ਜਿਹੜਾ ਪੁਲਿਸ ਸੁਧਾਰ ਕਰਦਾ ਹੈ, ਜੁਡੀਸ਼ਰੀ ਚ ਨਿਆਇਕ ਸੁਧਾਰ ਕਰਦਾ ਹੈ ਤੇ ਇਸ ਤੋਂ ਬਿਨਾਂ ਇਸ ਬੰਦੇ ਨੂੰ ਸ਼੍ਰੇਅ ਜਾਂਦਾ ਹੈ ਪਰਮਾਨੈਂਟ ਸੈਟਲਮੈਂਟ, ਬੰਦੋਬਸਤੀ ਪ੍ਰਣਾਲੀ ਲੈ ਕੇ ਆਉਣ ਦਾ, ਇਹੋ ਜਿਹਾ ਟੈਕਸ ਸਿਸਟਮ, ਇਹੋ ਜਿਹੀ ਕਰ ਪ੍ਰਣਾਲੀ ਜਿਹਦੇ ਚ ਅੰਗਰੇਜ਼ਾਂ ਨੇ ਭਾਰਤੀਆਂ ਦਾ ਜੀਣਾ ਔਖਾ ਕਰਤਾ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਭੂ ਮਾਲੀਆ, ਲੈਂਡ ਰੈਵੀਨਿਊ ਇਕੱਠਾ ਕਰਨਾ ਹੀ ਔਖਾ ਕਰਤਾ ਸੀ। ਤੋਂ ਮੈਂ ਸਾਰੇ ਬੰਦਿਆਂ ਬਾਰੇ ਕੁਛ ਨਾ ਕੁਛ ਦੱਸਦਾ, ਪਰ ਹੁਣ ਤੁਹਾਡੀ ਆ ਇਸ ਸਵਾਲ ਦਾ ਆਨਸਰ ਆ ਵਾਰਨ ਹਾਸਟਿੰਗ। ਸੋ ਕਹਾਣੀ ਐਕਸਪਲੇਨੇਸ਼ਨ ਤਾਂ ਮੈਂ ਪੂਰੀ ਇਹ 'ਚ ਲਿਖੀ ਹੋਈ ਹੈ। ਅਗਲੀ ਗੱਲ, ਅੱਠਵਾਂ ਸਵਾਲ, ਉਮੀਦ ਕਰਦਾ ਕਿ ਤੁਸੀਂ ਇਸ ਸਵਾਲ ਦਾ ਪ੍ਰੋਪਰ ਜਵਾਬ ਦਿਓਗੇ। ਲਾਰਡ ਮੈਕੂਲੇ ਕਹਿੰਦਾ ਭਾਰਤ 'ਚ ਪਹਿਲਾ ਚੋਣ ਕਮਿਸ਼ਨ ਵਿਲੀਅਮ ਬੈਂਟਿਕ ਦੇ ਵੇਲੇ ਜਿਹਦਾ ਬਣਿਆ ਸੀ ਉਹਦਾ ਪਹਿਲਾ ਮੁਖੀ ਲਾਰਡ ਮੈਕੂਲੇ ਸੀ, ਬਿਲਕੁਲ ਸਹੀ। ਡਾਊਨ ਫਿਲਟਰੇਸ਼ਨ, ਇਹ ਡਾਊਟ ਫਿਲਟਰੇਸ਼ਨ ਦਾ ਸਿਧਾਂਤ ਕੀ ਆ ਕਿ ਉੱਪਰਲੇ ਚਾਰ ਬੰਦੇ ਪੜ੍ਹਾ ਦਿਓ, ਉਹ ਆਪੇ ਥੱਲੜਿਆਂ ਨੂੰ ਪੜਾਉਣਾ ਸ਼ੁਰੂ ਕਰ ਦੇਣਗੇ। ਕਹਿੰਦੇ ਇਸ ਸਿਧਾਂਤ ਨੂੰ ਚਾਰਲਸ ਵੁੱਡਸ ਨੇ ਵੁੱਡਸ ਡਿਸਪੈਚ 1853 ਚ ਪ੍ਰਮੋਟ ਕੀਤਾ ਸੀ, ਫਿਰ ਦੇਖਦੇ ਹਾਂ। ਤੀਜਾ, ਵਿਲੀਅਮ ਬੈਂਟਿਕ ਜਿਹੜਾ ਸੀ ਫੀਮੇਲ ਇਨਫੈਂਟਰੀਸਾਈਡ ਨੂੰ ਬੈਨ ਕਰਦਾ ਹੈ, ਨਹੀਂ ਉਹਦੇ ਵੇਲੇ ਐਵੇਂ ਦਾ ਕੋਈ ਕਾਨੂੰਨ ਨਹੀਂ ਬਣਿਆ, ਉਹਨੇ ਸਤੀ ਬੈਨ ਕੀਤੀ ਸੀ, ਇਹ ਤਾਂ 1857 ਤੋਂ ਬਾਅਦ। ਗਲਾਡ ਆਰਗੀਅਰ ਜਿਹੜਾ ਸੀਗਾ, ਸੋਰੀ ਵਿਲੀਅਮ ਬੈਂਟਿਕ ਜਿਹੜਾ ਸੀਗਾ ਉਹ ਫੀਮੇਲ ਇਨਫੈਂਟਰੀਸਾਈਡ, ਸਤੀ ਤੇ ਫੀਮੇਲ ਇਨਫੈਂਟਰੀਸਾਈਡ ਇਹਦੇ ਕਾਨੂੰਨ ਇਹੀ ਲੈ ਕੇ ਆਇਆ, ਦੋਵੇਂ ਗਲਤ ਹੋ ਗਿਆ ਮੇਰੇ ਕੋਲੋਂ, ਠੀਕ ਆ। ਖੈਰ, ਗਰਾਲ ਆਗਨੀਅਰ ਸੀਗਾ ਉਹ ਬੰਬੇ ਦੀ ਤਰੱਕੀ ਵਾਸਤੇ ਸਭ ਤੋਂ ਪਹਿਲਾਂ ਇੱਕ ਕਮਿਸ਼ਨਰ ਜੇ ਟਾਈਪ ਨਾਲ ਇਹਨੂੰ ਅਪੁਆਇੰਟ ਕੀਤਾ ਸੀ, ਬਿਲਕੁਲ ਫੈਕਟ, ਸਾਰੇ ਫੈਕਟ ਦਰੁਸਤ ਨੇ। ਇੱਕੋ ਗਲਤੀ ਹੋ ਗਈ ਇੱਥੇ ਕਿ ਡਾਊਨ ਫਿਲਟਰੇਸ਼ਨ ਦਾ ਜਿਹੜਾ ਸਿਧਾਂਤ ਆ ਕਿ ਉੱਪਰ ਪੜਾ ਦਿਓ, ਇਹਨੂੰ ਮੈਕੂਲੇ ਲੈ ਕੇ ਆਇਆ ਸੀਗਾ ਤੇ ਇਸ ਥਿਊਰੀ ਨੂੰ ਖਾਰਜ ਕੀਤਾ ਸੀ ਚਾਰਲਸ ਵੁੱਡ ਨੇ। ਚਾਰਲਸ ਵੁੱਡ ਕਹਿੰਦਾ ਐਵੇਂ ਥੋੜਾ ਹੁੰਦਾ ਕਿ ਅਮੀਰਾਂ ਨੂੰ ਪੜਾ ਦਿਓ, ਉਹਨੇ ਤੇ ਕਿਹਾ ਸੀ ਕਿ ਸਕੂਲ ਖੋਲੋ, ਸੈਕੂਲਰ ਪੜ੍ਹਾਈ ਕਰਾਓ ਤੇ ਯੂਨੀਵਰਸਿਟੀਆਂ ਖੋਲੋ। 1853 ਦਾ ਵੁੱਡਸ ਡਿਸਪੈਚ ਸਭ ਨੂੰ ਪਤਾ ਹੈ। ਸੋ ਆਹ ਥਿਊਰੀ, ਆਹ ਆਪਸ਼ਨ ਗਲਤ ਹੋ ਗਈ। ਸੋ ਅੱਠਵੇਂ ਦੀ ਜਿਹੜੀ ਆਪਸ਼ਨ ਗਲਤ ਆ ਉਹ ਤੁਹਾਨੂੰ ਮੈਂ ਸਾਹਮਣੇ ਆਪ ਦੱਸਦੀ ਕਿ ਫੀਮੇਲ ਇਨਫੈਂਟਰੀਸਾਈਡ ਨੂੰ ਲੈ ਕੇ ਵਾਰਨ ਹਾਸਟਿੰਗ ਤੇ ਵਿਲੀਅਮ ਬੈਂਟਿਕ ਦੋ ਜਾਣਿਆਂ ਦੇ ਰਾਜ ਵੇਲੇ ਕਾਨੂੰਨ ਬਣੇ ਆ। ਚਾਰਲਸ ਵੁੱਡ ਡਿਸਪੈਚ ਜਿਹੜਾ ਸੀ ਉਹਨੇ ਤਾਂ ਮੈਕੂਲੇ ਦੀ ਇਸ ਥਿਊਰੀ ਨੂੰ ਰਿਜੈਕਟ ਕਰਤਾ ਸੀ, ਮੈਕੂਲੇ ਪਹਿਲਾਂ ਲਾਅ ਕਮਿਸ਼ਨਰ ਬਣਿਆ। ਉਮੀਦ ਕਰਦਾ ਕਨਸੈਪਟ ਕਲੀਅਰ ਹੋ ਗਏ ਹੋਣਗੇ। ਕਹਿੰਦਾ 1814 ਚ
ਹੁਣ ਤੁਸੀਂ ਯਾਦ ਕਰੋ ਇੱਕ ਲੈਕਚਰ ਮੇਰਾ ਲਾਇਆ ਹੋਇਆ ਜਾਂ ਇੱਕ ਚੈਪਟਰ ਜਿਹੜਾ ਮੇਰਾ ਪੜਾਇਆ ਹੋਇਆ ਹੈ ਕੀ ਸੀ ਚੈਪਟਰ ਚੈਪਟਰ ਸੀ ਬ੍ਰਿਟਿਸ਼ ਐਂਡ ਗਵਾਂਢੀ ਦੇਸ਼ ਨੇਬਰ ਸਟੇਟਸ ਉਹਦੇ 'ਚ ਮੈਂ ਦੱਸਿਆ ਸੀ ਨੇਪਾਲ ਭੂਟਾਨ ਬਰਮਾ ਇਹ ਦੇਸ਼ਾਂ ਨੂੰ ਅੰਗਰੇਜ਼ਾਂ ਨੇ ਕਿਵੇਂ ਕਬਜਾਇਆ ਸੋ ਉਹਨਾਂ 'ਚ ਹੀ ਇੱਕ ਗੱਲ ਨਿਕਲ ਕੇ ਆਈ ਆ ਕਿ ਅੰਗਰੇਜ਼ਾਂ ਨੇ ਨੇਪਾਲ ਜਦੋਂ 1815 'ਚ ਕਬਜ਼ੇ 'ਚ ਕੀਤਾ ਤਾਂ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਖੁਦ ਸਰਚ ਕਰਕੇ ਦੱਸੋਗੇ ਕਿ ਨੇਪਾਲ ਕਿਹੜੀ ਟ੍ਰੀਟੀ ਦੇ ਨਾਲ ਕੈਪਚਰ ਕੀਤਾ ਇਸ ਸਵਾਲ ਦਾ ਜਵਾਬ ਤੇ ਤੁਹਾਨੂੰ ਮੈਂ ਦੇ ਹੀ ਦਿੰਦਾ ਉਸ ਵੇਲੇ ਗਵਰਨਰ ਜਨਰਲ ਕੌਣ ਸੀ ਭਾਰਤ ਦਾ 1813 ਤੋਂ ਲੈ ਕੇ 23 ਦੇ ਦੌਰਾਨ ਕਿਉਂਕਿ 1815 ਦਾ ਹਾਰਤਾ ਹੈ ਤੇ ਉਸ ਵੇਲੇ ਸੀ ਹਾਸਟਿੰਗ 2 ਕਿਉਂਕਿ ਵਾਰਨ ਹਾਸਟਿੰਗ ਤਾਂ ਹਾਸਟਿੰਗ 1 ਆ ਨਾ ਆ ਸੀ ਨਾ ਇਹ ਸੀ ਰੋਡਨ ਹਾਸਟਿੰਗ ਯਾਨੀ ਕਿ ਹਾਸਟਿੰਗ 2 ਵਾਰਨ ਹਾਸਟਿੰਗ ਦਾ ਪਹਿਲਾਂ ਹਾਸਟਿੰਗ ਆ ਸੋ ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿ ਹਾਸਟਿੰਗ 2 ਸੀਗਾ ਤੇ ਫਾਈਨਲੀ ਇਹਦੇ ਸਮੇਂ ਹੁਣ ਇੱਕ ਚੀਜ਼ ਰਹਿ ਗਈ ਕਿ ਕਿਹੜੀ ਉਹ ਟ੍ਰੀਟੀ ਸੀ ਇਸ ਤੋਂ ਟ੍ਰੀਟੀ ਦਾ ਨਾਮ ਆ ਇਹ ਵੀ ਹਿੰਟ ਦੇਤਾ ਮੈਂ ਤੁਹਾਨੂੰ ਕਿ ਬਾਈ ਵਿਚ ਟ੍ਰੀਟੀ ਨੇਪਾਲ ਵਾਸ ਕੰਪਲੀਟਲੀ ਅਨੈਕਸਡ ਬਾਈ ਬ੍ਰਿਟਿਸ਼ ਇਨ 1815 ਆ ਲਓ ਜੀ ਨੈਕਸਟ ਅੱਗੇ ਆ ਗਿਆ ਜੀ ਆਪਾਂ ਸਵਾਲ ਨੰਬਰ 10 ਤੇ ਅੰਗਰੇਜ਼ਾਂ ਨੇ ਪੂਰਬ ਦੇ ਵਿੱਚ ਆਪਣੀ ਪਹਿਲੀ ਫੈਕਟਰੀ ਕਿੱਥੇ ਲਾਈ ਅੰਗਰੇਜ਼ਾਂ ਨੇ ਆਪਣੀ ਪਹਿਲੀ ਫੈਕਟਰੀ ਲਾਈ ਸਤਲੁਜ ਉੱਥੇ ਸੂਰਤ 'ਚ ਦੱਖਣ ਵੱਲ ਪਹਿਲੀ ਫੈਕਟਰੀ ਮਸੂਲੀਪਤਨਮ ਆਂਧਰਾ 'ਚ ਉਸ ਤੋਂ ਬਾਅਦ ਉਹ ਮਦਰਾਸ ਵੀ ਚਲੇ ਗਏ ਪੂਰਬ ਦੇ ਵਿੱਚ ਪਹਿਲੀ ਫੈਕਟਰੀ ਅੰਗਰੇਜ਼ਾਂ ਨੇ ਲਾਈ ਉੜੀਸਾ ਦੇ ਬਲਾਸੋਰ ਫਿਰ ਉਸ ਤੋਂ ਬਾਅਦ ਹੁਗਲੀ ਸੋ ਆਂਸਰ ਆ ਗਿਆ ਜੀ ਉੜੀਸਾ ਉੜੀਸਾ ਦੇ ਵਿੱਚ ਅੰਗਰੇਜ਼ਾਂ ਨੇ ਪੂਰਬ ਵੱਲ ਆਪਣੀ ਪਹਿਲੀ ਫੈਕਟਰੀ ਲਾਈ ਆ ਇਹ ਬਹੁਤ ਇੰਪੋਰਟੈਂਟ ਸਵਾਲ ਆ ਤੇ ਮੈਂ ਪੂਰੀ ਗੱਲ ਦੱਸਦੀ ਕਿ ਹੁਣ ਅੰਗਰੇਜ਼ਾਂ ਨੇ ਦੱਖਣ ਵਾਲੇ ਪਾਸੇ ਆਪਣੀ ਪਹਿਲੀ ਫੈਕਟਰੀ ਜਿਹੜੀ ਆ ਇਹ ਤਾਂ ਪੂਰਬ ਵੱਲ ਤੇ ਪਹਿਲੀ 1633 ਚ ਲਾਈ ਦੱਖਣ ਵਾਲੇ ਪਾਸੇ ਪਹਿਲੀ ਫੈਕਟਰੀ ਜਿਹੜੀ ਆ ਉਹ ਲਾਈ ਮਸੂਲੀਪਤਨਮ ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਦਾ ਇੱਕ ਲੋਕਲ ਰਾਜਾ ਸੀਗਾ ਆਪਣਾ ਮਦਰਾਸ ਦਾ ਠੀਕ ਆ ਸਾਊਥ ਇੰਡੀਆ ਦਾ ਇੱਕ ਲੋਕਲ ਰਾਜਾ ਸੀਗਾ ਉਸ ਲੋਕਲ ਰਾਜੇ ਤੋਂ ਮਤਲਬ ਕਿ ਜ਼ਮੀਨ ਲਈ ਠੀਕ ਆ ਅੰਗਰੇਜ਼ਾਂ ਨੇ ਤੇ ਉੱਥੋਂ ਦਾ ਨਾਮ ਸੀ ਧਰਮਾਲਾ ਵੈਂਟਕਦਰੀ ਨਾਇਕਾ ਉਹਦੇ ਤੋਂ ਜ਼ਮੀਨ ਲੈ ਕੇ ਉੱਥੇ ਮਦਰਾਸ ਸ਼ਹਿਰ ਵਸਾਇਆ ਤੇ ਉੱਥੇ ਇੱਕ ਕਿਲ੍ਹਾ ਬਣਾਇਆ ਤੇ ਜਿਹੜਾ ਕਿਲ੍ਹਾ ਅੰਗਰੇਜ਼ਾਂ ਨੇ ਉੱਥੇ ਬਣਾਇਆ ਉਹਦਾ ਨਾਮ ਸੀ ਫੋਰਟ ਸੈਂਟ ਜਾਰਜ ਆਪਣੇ ਸੰਤ ਦੇ ਨਾਮ ਤੇ ਸੋ ਉਹਨਾਂ ਨੇ ਈਸਟ ਵੱਲ ਆਪਣੀ ਪਹਿਲੀ ਫੈਕਟਰੀ ਪੂਰਬ 'ਚ ਕਿੱਥੇ ਲਾਈ ਦੱਖਣ 'ਚ ਕਿੱਥੇ ਲਾਈ ਓਵਰਆਲ ਕਿੱਥੇ ਲਾਈ ਸੋ ਉਹ ਵੀ ਫੈਕਟ ਕਵਰ ਕਰਤਾ ਅੰਗਰੇਜ਼ਾਂ ਨੇ ਕਲਕੱਤਾ ਸ਼ਹਿਰ ਕਿਹੜੇ 3 ਪਿੰਡਾਂ ਦੀ ਜ਼ਮੀਨ ਜਿਹੜੀ ਸੀਗੀ ਕਿਹੜੇ 3 ਪਿੰਡ ਸੀ ਜਿਨ੍ਹਾਂ ਦੀ ਜ਼ਮੀਨ ਲੈ ਕੇ 1690 'ਚ ਕਲਕੱਤਾ ਸ਼ਹਿਰ ਵਸਾਇਆ ਹੁਣ ਮੈਨੂੰ ਇਹ ਵੀ ਦੱਸ ਦਿਓ ਤੁਸੀਂ ਹੁਣ ਕਿ ਹੂ ਵਾਸ ਦਾ ਬ੍ਰਿਟਿਸ਼ ਆਫੀਸਰ ਰਿਸਪੋਂਸੀਬਲ ਫੋਰ ਡਿਵੈਲਪਮੈਂਟ ਆਫ ਕਲਕੱਤਾ ਸਿਟੀ ਕਲਕੱਤੇ ਸ਼ਹਿਰ ਨੂੰ ਵਸਾਉਣ 'ਚ ਕਿਹੜੇ ਅੰਗਰੇਜ਼ ਅਫਸਰ ਦਾ ਹੱਥ ਸੀਗਾ ਮੋਸਟ ਇੰਪੋਰਟੈਂਟ ਕੋਈ ਗਵਰਨਰ ਜਨਰਲ ਨਹੀਂ ਸੀਗਾ ਇਹ ਵੀ ਸਵਾਲ ਮੈਂ ਟੈਸਟ 'ਚ ਪਾਉਣਾ ਰਹਿ ਗਿਆ ਖੈਰ ਮੈਂ ਗੱਲਾਂ ਗੱਲਾਂ 'ਚ ਪੁੱਛ ਲਿਆ ਇਹੋ ਜਿਹੇ ਸਵਾਲ ਫੈਕਟ ਬੇਸਡ ਨੇ ਤੁਹਾਡੇ ਪੇਪਰਾਂ 'ਚ ਕਿਉਂ ਨਹੀਂ ਆ ਸਕਦੇ ਠੀਕ ਆ ਸੋ ਉਮੀਦ ਕਰਦਾ ਕਿ ਆਹ ਸਵਾਲ ਚੰਗੀ ਤਰ੍ਹਾਂ ਸਮਝ ਆ ਗਿਆ ਹੋਊਗਾ ਠੀਕ ਆ ਤੁਹਾਡੇ ਕਹਿਣ ਤੇ ਮੈਂ ਇਸ ਟੈਸਟ ਨੂੰ ਸੌਖਾ ਰੱਖਿਆ ਨਹੀਂ ਤੇ ਮੈਂ 3-3 ਫੈਕਟ ਪਾਉਂਦਾ ਕਿ ਬਈ ਆਹ 3 ਫੈਕਟ ਕਿ ਇਹਨੇ ਕਲਕੱਤਾ ਸ਼ਹਿਰ ਵਸਾਇਆ ਇਹਨੇ ਬੰਬੇ ਵਸਾਇਆ ਦੱਸੋ ਕਿਹੜਾ ਫੈਕਟ ਸਹੀ ਹਾਊ ਮੈਨੀ ਫੈਕਟਸ ਆਰ ਕਰੈਕਟ ਬਟ ਉਹਦੇ ਨਾਲ ਕੀ ਹੈ ਤੁਹਾਡਾ ਪੇਪਰ ਥੋੜਾ ਜਿਹਾ ਔਖਾ ਹੋ ਜਾਂਦਾ ਸੋ ਮੈਂ ਧਿਆਨ ਟੈਸਟ ਵੀ ਔਖਾ ਨਹੀਂ ਰੱਖਿਆ ਤੇ ਟੈਸਟ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਪਾ ਰਿਹਾ ਕਿ ਤੁਸੀਂ ਇਹ ਜਿਹੜਾ ਇਹ ਆ ਇਹਨੂੰ ਕਿਵੇਂ ਕਰਨਾ ਹੈ ਖੈਰ ਨੈਕਸਟ ਉਸ ਤੋਂ ਬਾਅਦ ਆ ਗਿਆ ਅੰਗਰੇਜ਼ਾਂ ਦੇ ਦੌਰਾਨ ਪੋਲੀਗਰਸ ਕਿੰਨਾ ਨੂੰ ਕਿਹਾ ਜਾਂਦਾ ਸੀ ਦੱਖਣੀ ਭਾਰਤ ਦੇ ਵਿੱਚ ਕੁਛ ਰਾਜੇ ਹੁੰਦੇ ਸੀ ਉਹਨਾਂ ਨੇ ਆਪਣੇ ਨਾਲ ਕੁਛ ਸ਼ਲਾਰੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲੜਨ ਵਾਸਤੇ ਲੜਾਕੇ ਰੱਖੇ ਹੁੰਦੇ ਸੀਗੇ ਇਹ ਉਹ ਮਿਲਟਰੀ ਮੈਗਨੇਟੇਜ਼ ਹੁੰਦੇ ਸੀ ਜੋ ਮੈਨੇਜ ਕਰਦੇ ਸੀ ਉੱਥੋਂ ਦੀ ਸੈਨਾ ਨੂੰ ਤੇ ਸਾਊਥ ਇੰਡੀਅਨ ਰਾਜਿਆਂ ਦੇ ਹੁੰਦੇ ਸੀ ਜਦੋਂ ਸਾਊਥ ਇੰਡੀਆ 'ਚ ਅੰਗਰੇਜ਼ਾਂ ਨੇ ਰਾਜੇ ਖਤਮ ਕਰਤੇ ਤਾਂ ਪੋਲੀਗਰਸ ਦੇ ਨਾਲ ਅੰਗਰੇਜ਼ਾਂ ਨੂੰ ਬੜਾ ਲੰਮਾ ਸਮਾਂ ਦੋ ਦੋ ਹੱਥ ਕਰਨੇ ਪਏ ਕਿਉਂਕਿ ਉਹ ਬਗਾਵਤ ਕਰੀ ਬੈਠੇ ਸੀਗੇ ਸੋ ਐਵੇਂ ਦਾ ਸਵਾਲ ਸੋ ਆਨਸਰ ਆ ਗਿਆ 11ਵੇਂ ਦਾ ਬੀ ਨੈਕਸਟ ਸਵਾਲ ਆ ਗਿਆ ਕਿ ਕਿਹੜੀ ਸਟੇਟਮੈਂਟ ਇਨਕਰੈਕਟ ਆ ਗੌਰ ਕਰਿਓ ਇਹਦੇ 'ਚੋਂ ਕਿਹੜੀ ਟ੍ਰੀਟੀ ਦੇਖੋ ਸਾਨੂੰ ਪਤਾ ਕਿ ਅਫਗਾਨਿਸਤਾਨ ਨਾਲ ਅੰਗਰੇਜ਼ਾਂ ਦੀਆਂ 3 ਲੜਾਈਆਂ ਹੋਈਆਂ ਜਿਹੜੀ ਦੂਜੀ ਲੜਾਈ ਆ ਅਫਗਾਨਿਸਤਾਨ ਦੀ ਉੱਥੇ ਟ੍ਰੀਟੀ ਆਫ ਗੰਡਮਾਰਕ ਹੋਈ ਸੀ ਤੇ ਜਿਸ ਤੋਂ ਬਾਅਦ ਉੱਥੇ ਪਹਿਲਾਂ ਤਾਂ ਸ਼ੇਰ ਅਲੀ ਤੋਂ ਬਾਅਦ ਅਗਲੇ ਜਿਹੜੇ ਰਾਜੇ ਆ ਕਾਫੀ ਚਿਰ ਤਖਤਾ ਪਲਟ ਹੁੰਦਾ ਰਿਹਾ ਉੱਥੇ ਠੀਕ ਆ ਤੇ ਫਾਈਨਲੀ ਜਾ ਕੇ 1880 'ਚ ਲਾਰਡ ਲਿਟਨ ਮਸਾਂ ਸੈਟਲਮੈਂਟ ਕਰ ਸਕਿਆ ਤੇ ਸੈਕਿੰਡ ਐਂਗਲੋ ਅਫਗਾਨ ਜੰਗ ਦੇ ਦੌਰਾਨ ਟ੍ਰੀਟੀ ਆਫ ਗੰਡਾਕ ਹੋਈ ਸੀ ਪਹਿਲੀ ਐਂਗਲੋ ਬਰਮਾ ਜੰਗ ਟ੍ਰੀਟੀ ਆਫ ਜਿਤਾਮਪੂ ਨਾਲ ਖਤਮ ਹੋਈ ਸੀ ਜਦੋਂ 1824 ਤੋਂ ਲੈ ਕੇ 6ਵੀਂ ਤੱਕ ਥਾਈ ਤੱਕ ਐਮਹਰਸਟ ਜੰਗ ਲੜਨ ਗਿਆ ਸੀ ਤੇ ਇਹ ਐਂਗਲੋ ਬਰਮਾ ਵਾਲਾ ਚੈਪਟਰ ਜਿਹੜਾ ਹੈ ਉਹੀ ਆ ਬ੍ਰਿਟਿਸ਼ ਐਂਡ ਨੇਬਰਿੰਗ ਸਟੇਟਸ
ਤੀਜੀ ਐਂਗਲੋ ਬਰਮਾ ਜੰਗ ਤੋਂ ਬਾਅਦ ਬਰਮਾ ਕੰਪਲੀਟਲੀ ਅਨੈਕਸ ਹੋ ਗਿਆ ਸੀ ਨਾ ਕਿ ਇੰਡੀਪੈਂਡੈਂਟ। ਇੰਡੀਪੈਂਡੈਂਟ ਤਾਂ 1947 ਚ ਹੋਇਆ ਜਾ ਕੇ। ਸੋ ਤੀਸਰੀ ਐਂਗਲੋ ਬਰਮਾ ਜੰਗ ਚ ਬਰਮਾ ਵਾਸ ਕੰਪਲੀਟਲੀ ਕੈਪਚਰਡ ਬਾਈ ਅੰਗਰੇਜ਼, ਅੰਗਰੇਜ਼ਾਂ ਨੇ ਪੂਰੇ ਤਰੀਕੇ ਨਾਲ ਉਹਨੂੰ ਕਬਜ਼ੇ ਚ ਕਰ ਲਿਆ ਸੀ। ਸੋ ਪੁੱਛਿਆ ਇਨਕਰੈਕਟ ਕਿਹੜਾ ਹੈ ਤਾਂ ਤੀਸਰਾ ਇਸ ਦੀ ਇਨਕਰੈਕਟ ਆਪਸ਼ਨ। ਐਕਸਪਲੇਨੇਸ਼ਨ ਜਿਹੜੀ ਆ ਪ੍ਰੋਪਰ ਦਿੱਤੀ ਹੋਈ ਆ, ਠੀਕ ਆ। ਨੈਕਸਟ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਅੱਗੇ, ਕਹਿੰਦੇ ਤਿੰਨ ਜੰਗਾਂ ਹੋਈਆਂ ਹੈ, ਇੱਕ ਵੰਡੀ ਵਾਸ਼ ਦੀ ਲੜਾਈ ਹੈ। ਵੰਡੀ ਵਾਸ਼ ਦੀ ਲੜਾਈ ਤੀਜੀ ਕਰਨਾਟਿਕ ਜੰਗ ਦਾ ਹਿੱਸਾ ਹੈ ਤੇ 1760 ਚ ਹੋਈ ਹੈ। ਬਕਸਰ ਦੀ ਲੜਾਈ 1764 ਚ ਹੋਈ ਹੈ ਤੇ ਅਲਾਹਾਬਾਦ ਦੀ ਸੰਧੀ ਨਾਲ ਖਤਮ ਹੋਈ ਹੈ। ਤੇ ਪਲਾਸੀ ਦੀ ਜੰਗ ਜਿਹੜੀ ਆ 1757 ਨੂੰ 23 ਜੁਲਾਈ ਨੂੰ ਹੋਈ, ਆਈ ਥਿੰਕ 23 ਜੂਨ ਨੂੰ। ਤੇ ਇਹਨੇ ਅੰਗਰੇਜ਼ਾਂ ਨੂੰ ਬੰਗਾਲ ਦੇ ਵਿੱਚ ਸਥਾਪਤੀ ਸ਼ੁਰੂਆਤ ਕੀਤੀ। ਸੋ ਸਭ ਤੋਂ ਪਹਿਲਾਂ ਜੰਗ ਪਲਾਸੀ ਦੀ ਹੋਈ ਆ, ਫਿਰ ਵੰਡੀ ਵਾਸ਼ ਹੋਈ ਆ, ਫਿਰ ਬਕਸਰ ਹੋਈ ਹੈ। ਸੋ ਪਲਾਸੀ, ਵੰਡੀ ਵਾਸ਼ ਤੇ ਬਕਸਰ ਬੀ ਇਸ ਦੀ ਕਰੈਕਟ ਆਪਸ਼ਨ। ਨੈਕਸਟ ਉਸ ਤੋਂ ਬਾਅਦ ਆ ਗਿਆ 13ਵਾਂ ਸਵਾਲ ਤੇ ਅੱਗੇ ਆ ਗਿਆ ਬੈਥੂਨ ਸਕੂਲ, ਕਿਉਂਕਿ ਸੋਸ਼ਲ ਰਿਲੀਜੀਅਸ ਰਿਫੋਰਮਸ ਵੀ ਸੀ। ਈਸ਼ਵਰ ਚੰਦਰ ਵਿਦਿਆ ਸਾਗਰ ਨੇ ਜੇਈ ਬੈਥੂਨ ਨਾਲ ਮਿਲ ਕੇ 1849 ਦੇ ਵਿੱਚ ਕਲਕੱਤੇ ਚ ਕੁੜੀਆਂ ਵਾਲੇ ਸਕੂਲਾਂ ਦੀ ਸ਼ੁਰੂਆਤ ਕਰਾਈ ਸੀ ਤੇ ਬੜੇ ਇੰਪੋਰਟੈਂਟ ਫੈਕਟ ਨੇ। ਕਹਿੰਦੇ ਜੇਈ ਬੈਥੂਨ ਨੇ ਹਿੰਦੂ ਫੀਮੇਲ ਸਕੂਲ ਬਣਾਏ, ਇਹੀ ਵਕਤ ਦੇ ਨਾਲ 1856 ਦੇ ਵਿੱਚ ਬੈਥੂਨ ਸਕੂਲ ਬਣੇ। ਇਹਦੇ ਪਹਿਲੇ ਸਕੱਤਰ ਦਾ ਰੋਲ ਜਿਹੜਾ ਸੀਗਾ ਉਹ ਅਦਾ ਕੀਤਾ ਈਸ਼ਵਰ ਚੰਦਰ ਵਿਦਿਆ ਸਾਗਰ ਨੇ, ਉਹਦੇ ਪਹਿਲੇ ਸੈਕਟਰੀ ਬਣੇ ਇਹਨਾਂ ਸਕੂਲਾਂ ਦੇ। ਸੋ ਜੇਈ ਬੈਥੂਨ ਉਹਦੇ ਪ੍ਰਧਾਨ ਬਣੇ। ਸੋ ਇਸ ਤਰੀਕੇ ਨਾਲ ਵੂਮੈਨ ਐਜੂਕੇਸ਼ਨ ਜਿਹੜੀ ਸੀ, ਔਰਤਾਂ ਦੀ ਪੜ੍ਹਾਈ ਨੂੰ ਕਲਕੱਤੇ ਦੇ ਵਿੱਚ ਪ੍ਰਚਲਿਤ ਕੀਤਾ ਗਿਆ। ਸੋ ਆਪਾਂ ਜਦੋਂ ਸੋਸ਼ਲ ਰਿਲੀਜੀਅਸ ਰਿਫੋਰਮ, ਸਮਾਜ ਸੁਧਾਰ ਲਹਿਰਾਂ ਬਾਰੇ ਪੜ੍ਹਦੇ ਹਾਂ ਤਾਂ ਜੇਈ ਬੈਥੂਨ ਤੇ ਈਸ਼ਵਰ ਚੰਦਰ ਵਿਦਿਆ ਸਾਗਰ ਦਾ ਨਾਮ ਆਉਂਦਾ ਹੀ ਹੁੰਦਾ ਹੈ। ਕਹਿੰਦੇ ਆਹ ਘਟਨਾਵਾਂ, ਜਮਸ਼ੇਦਜੀ ਟਾਟਾ ਨੇ ਟਾਟਾ ਆਇਰਨ ਐਂਡ ਸਟੀਲ ਕੰਪਨੀ ਬਣਾਈ ਸੀ ਜਮਸ਼ੇਦਪੁਰ ਚ 1907 ਚ, ਬਹੁਤ ਇੰਪੋਰਟੈਂਟ ਫੈਕਟ ਹੈ। 1773 ਦੇ ਵਿੱਚ ਬਣੀ ਆ ਈਸਟ ਇੰਡੀਆ ਕੰਪਨੀ, 1773 ਦੇ ਐਕਟ ਨਾਲ ਬਣੀ ਆ ਸੁਪਰੀਮ ਕੋਰਟ। ਬੰਬੇ ਤੋਂ ਠਾਣੇ ਟ੍ਰੇਨ ਚੱਲੀ ਆ 1853 ਚ। ਸਭ ਤੋਂ ਪਹਿਲਾਂ ਫੈਕਟ ਵਾਪਰਿਆ ਹੈ ਤੀਸਰਾ, ਤੀਸਰੇ ਤੋਂ ਬਾਅਦ ਫੈਕਟ ਵਾਪਰਿਆ ਹੈ ਪਹਿਲਾਂ ਤੇ ਪਹਿਲੇ ਤੋਂ ਬਾਅਦ ਦੂਸਰਾ। ਸੋ ਆਂਸਰ 4 ਇਜ਼ ਦੀ ਕਰੈਕਟ ਆਪਸ਼ਨ, ਤੁਹਾਡੇ ਸਾਹਮਣੇ ਹੀ ਆ। ਸੋ ਇਹ ਵੀ ਤੁਸੀਂ ਕਵਰ ਕਰ ਲਿਆ, ਐਕਸਪਲੇਨੇਸ਼ਨ ਤਾਂ ਤੁਹਾਨੂੰ ਸਮਝ ਆਈ ਗਈ ਸਾਰੀ। ਹਾਂਜੀ, ਕਹਿੰਦੇ ਹੇਠ ਲਿਖਿਆ ਚੋਂ ਕਿਹੜਾ ਕਿਹੜਾ ਫੈਕਟ ਜਿਹੜਾ ਇਹ ਗਲਤ ਆ। ਦੇਖੋ ਚਾਰਟਰ ਐਕਟਸ ਇਹ ਬਹੁਤ ਇੰਪੋਰਟੈਂਟ ਆ, ਤੁਹਾਡੇ ਚੋਂ ਬਹੁਤਿਆਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੋਊਗੀ ਕਿ ਸਭ ਤੋਂ ਪਹਿਲੀ ਗੱਲ ਸੈਪਰੇਟ ਗਵਰਨਰ ਆਫ ਬੰਗਾਲ, ਜਿਵੇਂ ਆਪਾਂ ਨੂੰ ਪਤਾ ਹੈ ਕਿ ਇੱਕ ਸਟੇਟ ਦੇ ਵਿੱਚ ਮੁੱਖ ਮੰਤਰੀ, ਇੱਕ ਸਟੇਟ ਦਿੱਲੀ ਆ, ਦਿੱਲੀ ਦਾ ਪ੍ਰਧਾਨ ਮੰਤਰੀ ਹੁੰਦਾ ਸੀ ਤੇ ਦਿੱਲੀ ਵਾਲੇ ਕਹਿੰਦੇ ਯਾਰ ਸਾਨੂੰ ਮੁੱਖ ਮੰਤਰੀ ਵੀ ਅੱਡ ਚਾਹੀਦਾ ਹੈ, ਤਾਂ ਅਸੀਂ 69th ਅਮੈਂਡਮੈਂਟ ਨਾਲ ਦਿੱਲੀ ਨੂੰ ਮੁੱਖ ਮੰਤਰੀ ਵੀ ਦੇ ਦਿੱਤਾ। ਯਾਦ ਹੈ ਨਾ, ਪਰ ਦਿੱਲੀ ਦੀ ਵਿਧਾਨ ਸਭਾ ਆਈ ਸੀ। ਉਵੇਂ ਬੰਗਾਲ ਵਾਲੇ ਲਗਾਤਾਰ ਆਪਣਾ ਬੰਗਾਲ ਤੋਂ ਪੂਰਾ ਦੇਸ਼ ਚੱਲਦਾ ਸੀ ਤੇ ਕਹਿੰਦੇ ਬੰਗਾਲ ਨੂੰ ਵੱਖਰੀ ਲੈਜਿਸਲੇਚਰ ਦੀ ਕੀ ਲੋੜ ਆ, ਤਾਂ ਬੰਗਾਲ ਨੂੰ ਵੱਖਰਾ ਲੈਜਿਸਲੇਚਰ 1853 ਦੇ ਐਕਟ ਚ ਬਣਾ ਕੇ ਦਿੱਤਾ ਸੀ। ਤੇ ਜੇ ਵੀ ਮੈਨੂੰ ਕਵੇ ਕਿ ਸਰ ਤੁਸੀਂ ਸਿਲੇਬਸ ਚ ਆਊਟ ਆਫ ਸਿਲੇਬਸ ਗਏ ਹੋ, 1857 ਤੱਕ ਸੀ ਜਿਹੜਾ ਫੈਕਟ ਗਲਤ ਆ, ਉਹ ਤਾਂ 1857 ਤੋਂ ਪਹਿਲਾਂ ਹੀ ਪਹਿਚਾਣ ਲਿਆ ਜਾਣਾ ਸੀ। ਸੈਪਰੇਟ ਗਵਰਨਰ ਫੋਰ ਬੰਗਾਲ ਜਿਹੜਾ ਸੀ ਉਹ 1853 ਦੇ ਐਕਟ ਚ ਆਇਆ ਸੀ। ਬਾਕੀ ਸਾਰੀਆਂ ਗੱਲਾਂ ਕਿ 1853 ਚ ਸਿੱਧੇ ਕੰਪੀਟੀਟਿਵ ਐਗਜ਼ਾਮ ਹੋਊਗਾ, ਯਾਦ ਗੁਡਸ ਡਿਸਪੈਚ ਦੇ ਕਹਿਣ ਤੇ 1892 ਦਾ ਐਕਟ, ਪਹਿਲੀ ਵਾਰ ਸਾਡੇ ਦੇਸ਼ ਚ ਸੰਸਦੀ ਪ੍ਰਣਾਲੀ ਦੀ ਸ਼ੁਰੂਆਤ ਹੁੰਦੀ ਹੈ, ਪਾਰਲੀਮੈਂਟਰੀ ਸਿਸਟਮ, ਇਨਡਾਇਰੈਕਟ ਇਲੈਕਸ਼ਨ ਦਾ ਕਨਸੈਪਟ ਸਭ ਤੋਂ ਪਹਿਲੀ ਵਾਰ 1892 ਮੈਨੂੰ ਯਾਦ ਨਹੀਂ ਪਟਵਾਰੀ ਦੇ ਪੇਪਰ ਚ ਆਇਆ ਸੀਗਾ ਕਿ ਭਾਰਤ ਚ ਪਾਰਲੀਮੈਂਟਰੀ ਸਿਸਟਮ ਦੀ ਸ਼ੁਰੂਆਤ ਕਿਹੜੇ ਐਕਟ ਨਾਲ ਹੋਈ ਹੈ। ਇਹੋ ਜਿਹੇ ਸਵਾਲ ਪੇਪਰ ਚ ਕਿਉਂ ਨਹੀਂ ਆ ਸਕਦੇ ਯਾਰ, 1892 ਚ ਪਹਿਲੀ ਵਾਰ ਇਨਡਾਇਰੈਕਟ ਇਲੈਕਸ਼ਨ ਦਾ ਕਨਸੈਪਟ ਆਇਆ। ਸਕੱਤਰ ਜਿਹੜਾ ਹੁੰਦਾ ਸੀ ਭਾਰਤੀ ਸਕੱਤਰ, ਉਹੀ ਪਾਵਰਾਂ ਅਬਜ਼ਰਵ ਕਰੂਗਾ ਕਿ 1861 ਦੇ ਐਕਟ ਚ ਸੀਗਾ, ਠੀਕ ਹੈ ਨਾ। 1858 ਚ ਤਾਂ ਜਸਟ ਉਹਦੀ ਅਪੁਆਇੰਟਮੈਂਟ ਹੋਈ ਸੀ ਤੇ ਲਾਰਡ ਸਟੈਨਲੇ ਸਾਡੇ ਪਹਿਲੇ ਸੈਕਟਰੀ ਆਫ ਸਟੇਟ ਬਣੇ। ਸੋ 1861 ਦੇ ਨਾਲ ਰਾਣੀ ਦੀਆਂ ਤਾਕਤਾਂ ਸਾਰੀਆਂ ਸੈਕਟਰੀ ਆਫ ਸਟੇਟ ਯੂਜ਼ ਕਰੂਗਾ ਇਹ ਦੱਸ ਦਿੱਤਾ ਗਿਆ ਐਕਟ ਚ, ਤਾਂ ਕਿ ਰਾਜ ਕਰਨਾ ਸੌਖਾ ਹੋ ਜੇ। ਆਹ ਆਪਾਂ ਨੂੰ ਪਤਾ ਲੱਗ ਗਈ ਗੜਬੜ ਕੀ ਹੋਈ ਹੈ। ਨੈਕਸਟ ਕਹਿੰਦੇ ਤੁਹਾਨੂੰ ਪਤਾ ਅੰਗਰੇਜ਼ਾਂ ਦੀ ਭੂ ਮਾਲੀ ਆ, ਇਹ ਮੈਂ ਚੈਪਟਰ ਪੜ੍ਹਾਇਆ ਇਕਨੋਮਿਕ ਪਾਲਿਸੀਜ਼ ਵਾਲੇ ਚੋਂ ਕਿ ਭਾਰਤ ਦੇ ਵਿੱਚ ਜਿਹੜਾ ਰਿਓਤਵਾੜੀ ਪ੍ਰਣਾਲੀ ਆ ਇਹਨੂੰ ਸ਼ੁਰੂ ਕਰਨ ਦਾ, ਬਈ ਕੌਰਨਵਾਲਿਸ ਜਿਹੜਾ ਸੀਗਾ ਇਹਨੇ ਤਾਂ ਪਰਮਾਨੈਂਟ ਸੈਟਲਮੈਂਟ ਸ਼ੁਰੂ ਕੀਤੀ ਸੀ। ਥੋਮਸ ਮੁਰਨੋ ਬੰਗਾਲ ਮਦਰਾਸ ਦਾ ਗਵਰਨਰ ਸੀ ਤੇ ਅਲੈਗਜ਼ੈਂਡਰ ਰੀਡ ਇਹ ਉਹ ਬੰਦਾ ਸੀ ਜਿਨ੍ਹਾਂ ਨੇ ਮਿਲ ਕੇ ਰਿਓਤਵਾੜੀ ਸਿਸਟਮ ਸਾਊਥ ਇੰਡੀਆ ਚ ਪ੍ਰਚਲਿਤ ਕੀਤਾ। ਸਭ ਤੋਂ ਪਹਿਲਾਂ ਇਹਨਾਂ ਨੇ ਟੀਪੂ ਸੁਲਤਾਨ ਤੋਂ ਜਿਹੜੀ ਜ਼ਮੀਨ ਖੋਈ ਸੀ ਉੱਥੇ ਥੋੜੇ ਜਿਹੇ ਤਜਰਬੇ ਵਾਸਤੇ ਇਹਨੂੰ ਚਲਾ ਕੇ ਦੇਖਿਆ,
ਫਿਰ ਪੂਰੇ ਸਾਊਥ ਇੰਡੀਆ 'ਚ ਜਿਹੜਾ ਸਿਸਟਮ ਟੈਕਸ ਇਕੱਠਾ ਕਰਨ ਦਾ ਜ਼ਮੀਨਾਂ ਤੋਂ ਮਸ਼ਹੂਰ ਹੋਇਆ, ਜਿਹ 'ਚ ਸਿੱਧਾ ਕਿਸਾਨ ਨੂੰ ਟੈਕਸ ਪਾ ਦਿੱਤਾ ਜਾਂਦਾ ਸੀ, ਉਹ ਰਿਆਇਤ ਵਾਲੀ ਪ੍ਰਣਾਲੀ ਸੀ। ਸੋ ਆਂਸਰ ਆ ਗਿਆ 2 ਅਤੇ 3। ਸੋ ਕਿੱਡਾ ਇੰਪੋਰਟੈਂਟ ਆ, ਰਿਆਇਤ ਵਾਲੀ ਸਿਸਟਮ, ਪਰਮਾਨੈਂਟ ਸੈਟਲਮੈਂਟ, ਤੇ ਇੱਕ ਤੀਜਾ ਮਹਿਲਵਾੜੀ ਸਿਸਟਮ, ਤੇ ਇਸ ਤੋਂ ਬਿਨਾਂ 3-4 ਛੋਟੇ ਛੋਟੇ ਇਜ਼ਾਰੇਦਾਰੀ ਤੇ ਹੋਰ ਸਿਸਟਮ ਵੀ ਪੜ੍ਹਾਏ ਆ ਮੈਂ, ਡਿਟੇਲ 'ਚ ਪੜ੍ਹ ਲਿਓ ਸਾਰਾ। ਬਸ ਇਹ ਆ ਕਿ ਕੋਈ ਵੀ ਸਵਾਲ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਫੈਕਟ ਤਾਂ ਕਿਤੋਂ ਵੀ ਪੁੱਛਿਆ ਜਾ ਸਕਦਾ ਹੈ। ਠੀਕ ਆ, ਕਹਿੰਦਾ ਸਿੱਧੂ ਤੇ ਕਾਨੂੰ ਸੰਸਦ ਰਿਵੋਲਟ ਦੇ ਬੜੇ ਮਸ਼ਹੂਰ ਆਗੂ ਆ। ਟ੍ਰਾਈਬਲ ਅਪਰਾਈਜ਼ਿੰਗ ਵਾਲਾ ਚੈਪਟਰ ਕਿ ਬਈ ਟ੍ਰਾਈਬਲਸ ਨੇ ਕਿਹੜੀਆਂ ਕਿਹੜੀਆਂ ਜੰਗਾਂ ਅੰਗਰੇਜ਼ਾਂ ਦੇ ਖਿਲਾਫ ਛੇੜੀਆਂ। ਟ੍ਰਾਈਬਲ ਅਪਰਾਈਜ਼ਿੰਗ 'ਚ ਮੈਂ ਪੜ੍ਹਾਇਆ ਕਿ ਸੰਥਲ ਰਿਵੋਲਟ ਨਾਲ ਰਿਲੇਟਡ ਆ, ਤੇ ਯਾਦ ਆ ਇਹਨਾਂ ਨੂੰ ਬੰਗਾਲ ਦੇ ਵਿੱਚ ਰਾਜਮਹਿਲ ਹਿਲਸ ਦੀਆਂ ਪਹਾੜੀਆਂ ਦੇ ਨਾਲ, ਰਾਜਮਹਿਲ ਪਹਾੜੀਆਂ ਦੇ ਨਾਲ ਨਾਲ ਅੰਗਰੇਜ਼ਾਂ ਨੇ ਜ਼ਮੀਨ ਦੇ ਕੇ ਆਪ ਹੀ ਵਸਾਇਆ ਸੀ ਦਾਮੀ ਨੇ ਉਹ, ਤੇ ਇਹਨਾਂ ਨੂੰ ਜਾਣ ਬੁੱਝ ਕੇ ਸੰਥਲ ਜਿਹੜੇ ਸੀਗੇ, ਠੀਕ ਆ, ਇਹਨਾਂ ਨੂੰ ਉੱਪਰ ਹੋਰ ਬਰਾਦਰੀਆਂ ਨਾਲ, ਪਹਾੜੀ ਬਰਾਦਰੀਆਂ ਨਾਲ ਲੜਵਾਇਆ, ਤੇ ਬਾਅਦ 'ਚ ਇਹਨਾਂ ਨੂੰ ਵੀ ਤੰਗ ਕਰਨ ਲੱਗ ਪਏ, ਤੇ ਇਹਨਾਂ ਨੂੰ ਜਿਹੜੀ ਦਾਮੀ ਨੇ ਕੋਹ ਨਾਮ ਦੀ ਜ਼ਮੀਨ ਦਿੱਤੀ ਸੀ ਉਹ ਵੀ ਖੋਣ ਲੱਗ ਪਏ। ਫਿਰ ਉੱਥੋਂ ਸਿੱਧੂ ਕਾਨੂੰ ਹੋਣਾ ਨੇ ਸੰਥਲ ਰਿਵੋਲਟ ਜਿਹੜਾ ਹੈ ਆਜ਼ਾਦੀ ਦੀ ਪਹਿਲੀ ਬਗਾਵਤ 57 ਵਾਲੀ ਬਗਾਵਤ ਤੋਂ ਜਸਟ 1 ਸਾਲ ਪਹਿਲਾਂ ਇੱਕ ਬੜੀ ਜ਼ਬਰਦਸਤ ਬਗਾਵਤ ਹੋਈ ਸੀ ਸਿੱਧੂ ਕਾਨੂੰ ਹੋਣਾ ਦੀ। ਸਾਰੇ ਟ੍ਰਾਈਬਲ ਰਿਵੋਲਟਸ ਦੇ ਲੀਡਰ ਤੇ ਉਹਨਾਂ ਦੇ ਮੇਨ ਹੈੱਡਕੁਆਟਰ ਰੱਟਾ ਮਾਰ ਲਿਓ, ਸਿੱਧੀ ਜੀ ਗੱਲ ਆ। ਇਕੱਲੇ ਟ੍ਰਾਈਬਲ ਰਿਵੋਲਟ ਨਹੀਂ, ਸਿਵਲ ਅਪਰਾਈਜ਼ਿੰਗਸ, ਕੱਲੀ 1857 ਦੀ ਕ੍ਰਾਂਤੀ ਨੂੰ ਕ੍ਰਾਂਤੀ ਨਾ ਸਮਝੀ ਜਾਇਓ, ਫਿਰ ਕਹੋਗੇ ਦੱਸਿਆ ਨਹੀਂ। ਜਿਵੇਂ ਮਾਪੀਲਾ ਰਿਵੋਲਟ ਇਹ ਮੋਫਲਸ ਨੇ ਕੀਤਾ ਸੀ, ਇਹ ਉਹਨਾਂ ਲੋਕਾਂ ਨੇ ਕੀਤਾ ਜਿਹੜੇ ਲੋਕ ਕੇਰਲਾ ਦੇ ਵਿੱਚ ਅਰਬ ਤੋਂ 7ਵੀਂ ਸੈਂਚਰੀ ਜਾ ਕੇ ਵਸੇ ਸੀ। ਪੂਰੀ ਸਟੋਰੀ ਦੱਸਦੀ ਹੈ। ਮਾਲਾਬਾਰ ਦੇ ਲੋਕ ਇਹ ਮੁਸਲਿਮ ਬਰਾਦਰੀ ਦੇ ਸੀ, ਅੰਗਰੇਜ਼ਾਂ ਨੇ 1921 'ਚ ਇਸ ਰਿਵੋਲਟ ਨੂੰ ਹਿੰਦੂ ਮੁਸਲਿਮ 'ਚ ਕਨਵਰਟ ਕਰਾਤਾ ਸੀ ਨੋਨ ਕੋਪਰੇਸ਼ਨ ਵੇਲੇ, ਅਸਹਿਯੋਗ ਵੇਲੇ, ਤਾਂ ਇਹ ਰਿਵੋਲਟ ਜਿਹੜਾ ਇਹ ਕੇਰਲਾ 'ਚ ਵਾਪਰਿਆ ਸੀਗਾ। ਸੋ ਇਹ ਵੀ ਕਿੱਡਾ ਇੰਪੋਰਟੈਂਟ ਫੈਕਟ ਆ, ਤੇ ਮੈਂ ਇਹਦੇ ਬਾਰੇ ਇੰਨੀ ਡਿਟੇਲ 'ਚ ਪੜ੍ਹਾ ਰੱਖਿਆ ਕਿ ਬਈ ਹੁਣ ਤੁਹਾਨੂੰ ਇਹ ਸਮਝ ਨਹੀਂ ਸਮਝ ਆਉਣੀ ਚਾਹੀਦੀ ਆ। ਬੰਗਾ ਭਾਸ਼ਾ ਪ੍ਰਕਾਸ਼ਿਕਾ ਸਭਾ, ਬੇਸਿਕਲੀ ਇਹ ਬ੍ਰਹਮੋ ਸਭਾ ਜਿਹੜੀ ਅੱਗੇ ਜਾ ਕੇ ਬ੍ਰਹਮੋ ਸਮਾਜ ਬਣ ਗਈ ਸੀ ਉਹਦਾ ਹੀ ਓਵਰਸ਼ੂਟ ਸੀਗਾ। ਸੋ ਇਹਨੂੰ 1836 ਦੇ ਵਿੱਚ ਆਈ ਥਿੰਕ, ਮੇਰੇ ਹਿਸਾਬ ਨਾਲ 1836, ਹਾਂ, ਇਹਨੂੰ ਸ਼ੁਰੂ ਕਰਨ ਵਾਲੇ ਸੀ ਰਾਜਾ ਰਾਮ ਮੋਹਨ ਰਾਏ ਦੇ ਅਗਲੇ ਫੋਲੋਅਰਸ, ਕਿਉਂਕਿ ਰਾਜਾ ਰਾਮ ਮੋਹਨ ਰਾਏ ਦੀ ਤਾਂ ਮੌਤ ਹੋ ਗਈ ਸੀ। ਇਹਨੂੰ ਸ਼ੁਰੂ ਕਰਨ ਵਾਲੇ ਸੀਗੇ ਗੌਰੀ ਸ਼ੰਕਰ ਤਰਕਾ ਬਗੀਸ਼, ਇਹ ਰਾਜਾ ਰਾਮ ਮੋਹਨ ਰਾਏ ਦੇ ਫੋਲੋਅਰ ਹੀ ਸੀਗੇ, ਨਾਲ ਦਵਾਰਕਾ ਨਾਥ ਟੈਗੋਰ। ਇਹਨਾਂ ਨੇ ਮਿਲ ਕੇ ਫਿਰ ਇਹ ਲੋਕ ਇੱਥੋਂ ਛੱਡ ਕੇ ਤਤਬੋਧਨੀ ਸਭਾ ਨਾਲ ਜੁੜ ਗਏ ਸਾਰੇ, ਤੇ ਮੈਨੂੰ ਲੱਗਦਾ ਕਿ ਇਹ ਆਪਾਂ ਪੂਰੀ ਡਿਟੇਲ ਦੇ ਵਿੱਚ ਜਦੋਂ ਆਪਾਂ ਬ੍ਰਹਮੋ ਸਮਾਜ ਪੜ੍ਹਦੇ ਹਾਂ ਕਿ ਬਈ ਬ੍ਰਹਮੋ ਸਮਾਜ, ਆਦਿ ਬ੍ਰਹਮੋ ਸਮਾਜ, ਸਧਾਰਨ ਬ੍ਰਹਮੋ ਸਮਾਜ, ਕਿ ਕਿੱਥੇ ਕਿੱਥੇ ਆਨੰਦ ਮੋਹਨ ਬੋਸ ਆ ਗਏ, ਕਿੱਥੇ ਕੇਸ਼ਵ ਚੰਦਰ ਸੇਨ ਆ ਗਏ, ਇਹ ਹੁਣ ਇੱਕ ਇੱਕ ਲਾਈਨ 'ਚ ਦੱਸਣ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ, ਪਰ ਗੱਲ ਇਹ ਆ ਕੰਸੈਪਟ ਤਾਂ ਕਲੀਅਰ ਕੀਤੇ ਹੋਏ ਆ। ਤਾਂ ਹੀ ਮੈਂ ਕਹਿੰਦਾ, ਤੁਹਾਡੇ ਚੋਂ ਬੜੇ ਬੱਚੇ ਕਹਿ ਦਿੰਦੇ ਨਾ ਸਰ ਮਾਡਰਨ ਹਿਸਟਰੀ ਦੇ ਇਕੱਲੇ ਟੈਸਟ ਬੁੱਕ ਪੜ੍ਹ ਲਈਏ, ਸਟੋਰੀ ਜਿਹੜੀ ਮੈਂ ਵਿੱਚ ਸੁਣਾਈ ਹੋਈ ਉਹਦਾ ਕੀ ਕਰੋਗੇ? ਉਹ ਤਾਂ ਹੀ ਸਮਝ ਆਊਗੀ ਜੇ ਪੂਰਾ ਡਿਟੇਲ ਦੇ ਵਿੱਚ ਕਰੋਗੇ ਕਿਸੇ ਚੀਜ਼ ਨੂੰ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਲੈਕਚਰ ਜਿਹੜਾ ਹੈ ਉਹ ਸਮਝ ਆ ਰਿਹਾ ਹੋਊਗਾ। ਠੀਕ ਆ, ਨੈਕਸਟ, ਉਸ ਤੋਂ ਬਾਅਦ ਅੱਗੇ ਆ ਗਿਆ ਜੀ ਆਪਣੇ ਕੋਲ, ਹਾਂਜੀ, ਕਿਹੜੀ ਕਿਹੜੀ ਸੰਸਥਾ ਨਾਲ ਜੁੜਿਆ ਹੋਇਆ। ਦੇਖੋ ਹੁਣ ਬੜੀ ਟੈਕਨੀਕਲੀ ਦੇਖੋ ਕਿ ਕਿਹੜੀ ਕਿਹੜੀ ਸੰਸਥਾ ਨਾਲ ਕੌਣ ਕੌਣ ਜੁੜੇ ਹੋਏ ਆ। ਆਰਿਆ ਸਮਾਜ ਨਾਲ ਸਵਾਮੀ ਸ਼ਾਰਦਾ ਨਾਲ ਜੁੜੇ ਆ, ਇਹ ਦਯਾਨੰਦ ਸਰਸਵਤੀ ਦੇ ਚੇਲੇ ਸੀ ਜਿਨ੍ਹਾਂ ਨੇ ਅੱਗੇ ਜਾ ਕੇ ਹਰਿਦੁਆਰ 'ਚ ਆਰਿਆ ਸਮਾਜ ਵਾਲਿਆਂ ਦਾ ਗੁਰੂਕੁਲ ਖੋਲਣਾ ਸੀ। ਬ੍ਰਹਮੋ ਸਮਾਜ ਕੇਸ਼ਵ ਚੰਦਰ ਸੇਨ ਲੈ ਕੇ ਜਾਂਦੇ ਆ, ਜਦੋਂ ਅੱਗੇ ਜਾ ਕੇ ਇਹ ਕੇਸ਼ਵ ਚੰਦਰ ਸੇਨ ਜਿਹੜੀ ਆ ਬ੍ਰਹਮੋ ਸਮਾਜ ਦੇ ਲੀਡਰ ਹੁੰਦੇ ਆ, ਤੇ ਅੱਗੇ ਜਾ ਕੇ ਉਹਦੇ ਨਾਲ ਟੁੱਟ ਜਾਂਦੇ ਆ। ਪਰਮਾਹੰਸ ਮੰਡਲੀ ਜਿਹੜੀ ਸੀ ਇਹਦੇ ਨਾਲ ਸੰਬੰਧਿਤ ਗਣੇਸ਼ ਅਗਰਕਰ ਨਹੀਂ ਗਏ। ਸੋ ਇਹਦੇ 'ਚ ਜ਼ਿਆਦਾਤਰ ਪਾਰਸੀ ਭਾਈਚਾਰੇ ਦੇ ਲੋਕ ਸੀ। ਪ੍ਰਾਰਥਨਾ ਸਭਾ ਜਿਹੜੀ ਕਿ ਮਹਾਰਾਸ਼ਟਰ 'ਚ ਸ਼ੁਰੂ ਹੁੰਦੀ ਆ, ਉਹਨੂੰ ਸਾਊਥ ਇੰਡੀਆ 'ਚ ਮਸ਼ਹੂਰ ਕਰਨ ਵਾਲੇ ਦੇ ਨਾਮ ਸੀਗਾ ਵਰੇਸ਼ਲਿੰਗਮ। ਸੋ ਪਹਿਲਾ ਸਹੀ ਆ, ਦੂਜਾ ਸਹੀ ਆ, ਤੇ ਚੌਥਾ ਸਹੀ ਆ। ਪਹਿਲਾ, ਦੂਜਾ ਤੇ ਚੌਥਾ, ਸੀ ਆਪਸ਼ਨ। ਤੇ ਮੈਂ ਤੁਹਾਨੂੰ ਇਹਨਾਂ ਸਾਰਿਆਂ ਬਾਰੇ ਕੁਛ ਡਿਟੇਲ ਦੇ ਦਾਂ ਕਿ ਪਰਮਾਹੰਸ ਮੰਡਲੀ ਜਿਹੜੀ ਸੀ ਇਹਨੂੰ ਦਬੋਦਾ ਪਾਡੂਰੰਗ ਦੁਰਗਾਮਤ ਮਹਿਤਾ ਜੀ ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਤੇ ਇਹਦਾ ਮਤਲਬ ਕਿ ਇਹਨਾਂ ਦਾ ਜਿਹੜਾ ਪ੍ਰਚਾਰ ਸੀ ਇਹਨੂੰ ਫਿਰ ਅੱਗੇ ਸਾਊਥ ਇੰਡੀਆ ਦੇ ਉੱਥੇ ਸੂਰਤ ਦੇ ਵਿੱਚ ਮਾਨਵ ਧਰਮ ਸਭਾ ਦੇ ਨਾਮ ਨਾਲ ਤੇ ਹੋਰ ਕਈ ਸੰਸਥਾਵਾਂ ਦੇ ਨਾਮ ਨਾਲ ਚਲਾਇਆ ਗਿਆ। ਪਰ ਬਾਕੀ ਦੇ ਸਾਰੇ ਕਿਰਦਾਰ ਜਿਹੜੇ ਆ ਉਹਨਾਂ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਗੋਪਾਲ ਗਣੇਸ਼ ਅਗਰਕਰ ਦਾ ਕਿਤੇ ਵੀ ਸੰਬੰਧ ਪਰਮਹੰਸ ਮੰਡਲੀ ਨਾਲ ਨਹੀਂ ਸੀ। ਠੀਕ ਆ, ਬਾਕੀ ਸਾਰਿਆਂ ਬਾਰੇ ਦੱਸਦਾ ਕਿ ਬਈ ਜਿਹੜੇ ਉਹ ਸੀਗੇ ਮਤਲਬ ਕਿ ਵਰੇਸ਼ਲਿੰਗਲਮ ਇਹ ਪ੍ਰਾਰਥਨਾ ਸਭਾ ਨਾਲ ਕਿਵੇਂ ਜੁੜੇ ਸੀ, ਕੇਸ਼ਵ ਚੰਦਰ ਸੇਨ ਇਹ ਬ੍ਰਹਮੋ ਸਭਾ ਨਾਲ ਕਿਵੇਂ ਜੁੜੇ ਸੀ, ਦਵਾਰਕਾ ਨਾਥ ਨਾਲ ਇਹਨਾਂ ਦਾ ਤਕਰਾਰ ਹੋ ਜਾਂਦਾ, ਦੋਵੇਂ ਬ੍ਰਹਮੋ ਸਮਾਜ 'ਚ ਸੀਗੇ।
ਤੇ ਆਪਣੇ ਆਹ ਵਾਲੇ ਸ਼ਾਰਦਾ ਨੰਦ ਜੀ ਇਹਨਾਂ ਨੇ ਕਿਵੇਂ ਹਰਿਦੁਆਰ ਚ ਗੁਰੂਕੁਲ ਖੋਲਿਆ ਤੇ ਇਹਨਾਂ ਦੇ ਸਾਥੀ ਸੀ ਲਾਲਾ ਹੰਸਰਾ ਲਾਲਾ ਲਾਜਪਤ ਰਾਏ ਉਹ ਵੀ ਦਯਾਨੰਦ ਦੇ ਚੇਲੇ ਸੀ ਉਹਨਾਂ ਨੇ ਡੀਏਵੀ ਖੋਲਦੇ ਉਹ ਕਹਿੰਦੇ ਬਾਰਡਰ ਐਜੂਕੇਸ਼ਨ ਇਹ ਕਹਿੰਦਾ ਗੁਰੂਕੁਲ ਐਜੂਕੇਸ਼ਨ ਪਰ ਹੈ ਸਾਰੇ ਆਰਿਆ ਸਮਾਜੀ ਸੀ ਤੇ ਦਯਾਨੰਦ ਸਰਸਵਤੀ ਦੇ ਫੋਲੋਅਰ ਸੀਗੇ ਖੈਰ ਸਟੋਰੀ ਵੀ ਸਮਝ ਆ ਗਈ ਅੱਗੇ ਭਾਰਤ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਜਿਹੜਾ ਟੈਰਰ ਐਕਟੀਵਿਟੀ ਆ ਹਮਲਾ ਕਰਨਾ ਅੰਗਰੇਜ਼ਾਂ ਤੇ ਇਹਦੀ ਸ਼ੁਰੂਆਤ ਵਾਸੂਦੇਵ ਬਲਵੰਤ ਫਾੜਕੇ ਨੇ ਕੀਤੀ ਆ ਇਹਨੂੰ ਭਾਰਤ 'ਚ ਕਹਿ ਲਓ ਖਾੜਕੂ ਰਾਸ਼ਟਰਵਾਦ ਦੇ ਪਿਤਾਮਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਵਾਸੂਦੇਵ ਬਲਵੰਤ ਫਾੜਕੇ ਮੋਸਟ ਇੰਪੋਰਟੈਂਟ ਫੈਕਟ ਆ 1877 ਦੇ ਵਿੱਚ ਇਹਨਾਂ ਨੇ ਮਤਲਬ ਪਹਿਲੀ ਵਾਰੀ ਟ੍ਰਾਈਬਲਸ ਨੂੰ ਭੜਕਾ ਕੇ ਜਾਂ ਉਹਨਾਂ ਨੂੰ ਮੋਟੀਵੇਟ ਕਰਕੇ ਅੰਗਰੇਜ਼ਾਂ ਦੇ ਖਿਲਾਫ ਇਕੱਠਾ ਕਰਤਾ ਸੀਗਾ ਵੈਸੇ ਤਾਂ 1877 ਦੀ ਸਿਆਸਤ ਪੜ੍ਹਨੀ ਚਾਹੀਦੀ ਆ 1857 ਤੋਂ ਬਾਅਦ ਵਾਲੇ ਅਗਲੇ ਟੈਸਟ 'ਚ ਪਰ ਇਹਨਾਂ ਦਾ ਸੰਬੰਧ ਸੀ ਟ੍ਰਾਈਬਲਸ ਨਾਲ ਇਹਨਾਂ ਨੇ ਟ੍ਰਾਈਬਲਸ ਨੂੰ ਮੋਟੀਵੇਟ ਕੀਤਾ ਸੀ ਤੇ ਟ੍ਰਾਈਬਲ ਰਿਵੋਲਟਸ ਦਾ ਟੈਸਟ ਆਪਣਾ ਪਹਿਲਾਂ ਵੀ ਸੀ ਇਸ ਟੈਸਟ ਸੀ ਇਸ ਕਰਕੇ ਇਹਨੂੰ ਮੈਂ ਟ੍ਰਾਈਬਲ ਰਿਵੋਲਟਸ ਰੱਖਿਆ ਵਾਸੂਦੇਵ ਬਲਵੰਤ ਫਾੜਕੇ ਇਹੋ ਜਿਹਾ ਸ਼ਖਸ ਆ ਜਿਹਦੇ ਬਾਰੇ ਤੁਸੀਂ ਬਹੁਤ ਕੁਝ ਪੜ੍ਹ ਲਓਗੇ ਕਕੋਰੀ ਪੜ੍ਹ ਲਓਗੇ ਚਿਟਾਗੋਂਗ ਪੜ੍ਹ ਲਓਗੇ ਇਸ ਸ਼ਖਸ ਨੂੰ ਫੇਰ ਛੱਡ ਜਾਂਦੇ ਸੋ ਮੈਂ ਰੈਵੋਲੂਸ਼ਨਰੀ ਐਕਟੀਵਿਟੀਜ਼ ਵਾਲੇ ਚੈਪਟਰ 'ਚ ਵੀ ਤੁਸੀਂ ਸ਼ੁਰੂਆਤ 'ਚ ਲਿਖ ਲਓ ਕਿ ਇਹ ਬੰਦਾ ਹੈ ਜਿਹੜਾ ਭਾਰਤ ਦੇ ਵਿੱਚ ਖਾੜਕੂ ਰਾਸ਼ਟਰਵਾਦ ਦੀ ਸ਼ੁਰੂਆਤ ਕਰਦਾ ਹੈ ਨੈਕਸਟ ਉਸ ਤੋਂ ਬਾਅਦ ਆ ਗਿਆ ਜੀ ਅੱਗੇ ਵਨ ਰਿਲੀਜਨ ਵਨ ਕਾਸਟ ਤੇ ਵਨ ਗੋਡ ਇਹ ਬੜੇ ਮਸ਼ਹੂਰ ਸਾਊਥ ਇੰਡੀਅਨ ਸ਼੍ਰੀ ਨਾਰਾਇਣ ਗੁਰੂ ਤਾਂ ਜੇ ਤੁਸੀਂ ਮੇਰੀਆਂ ਸੋਸ਼ਲ ਰਿਲੀਜੀਅਸ ਰਿਫੋਰਮਸ ਮੂਵਮੈਂਟ ਨੂੰ ਪੜ੍ਹਦੇ ਪੜ੍ਹਦੇ ਬੋਰ ਨਹੀਂ ਹੋਵੋਗੇ ਤੇ ਦੱਖਣੀ ਭਾਰਤ ਦੀਆਂ ਮੂਵਮੈਂਟਸ ਤੇ ਚਲੇ ਜਾਓਗੇ ਤਾਂ ਸ਼੍ਰੀ ਨਾਰਾਇਣ ਗੁਰੂ ਧਰਮ ਪਰਿਪਾਲਣਾ ਤੱਕ ਪਹੁੰਚੋਗੇ ਤਾਂ ਉੱਥੋਂ ਉਹਨਾਂ ਨੇ ਕਿਹਾ ਸੀ ਵਨ ਰਿਲੀਜਨ ਵਨ ਕਾਸਟ ਐਂਡ ਵਨ ਗੋਡ ਸੋ ਬਹੁਤ ਤਗੜਾ ਨਾਰਾ ਸੀਗਾ ਅਸਲ ਦੇ ਵਿੱਚ ਇਹ ਨਾ ਕੇਰਲਾ ਦੀ ਇੱਕ ਬੈਕਵਰਡ ਕਲਾਸ ਸੀ ਜਿਹੜੇ ਟੋਡੀ ਫਲਾਵਰ ਮਤਲਬ ਕਿ ਇੱਕ ਕਹਿ ਲਓ ਨਸ਼ਾ ਸੀਗਾ ਇੱਕ ਰੁੱਖ ਚੋਂ ਨਿਕਲਦਾ ਦੁੱਧ ਜਾਂ ਉਹਨੂੰ ਪੀ ਕੇ ਇਹ ਜਾਵਾ ਕਮਿਊਨਿਟੀ ਦੇ ਲੋਕ ਨਸ਼ਾ ਕਰਕੇ ਪਏ ਰਹਿੰਦੇ ਸੀ ਉਹਨਾਂ ਨੂੰ ਸਿੱਧੇ ਰਾਹ ਪਾਉਣ ਦਾ ਕੰਮ ਸ਼੍ਰੀ ਨਾਰਾਇਣ ਗੁਰੂ ਨੇ ਕੀਤਾ ਸੀ ਤੇ ਸ਼੍ਰੀ ਨਾਰਾਇਣ ਗੁਰੂ ਧਰਮ ਪਰਿਪਾਲਣਾ ਨਾਮ ਦੀ ਸੰਸਥਾ ਦੀ ਸ਼ੁਰੂਆਤ ਕੀਤੀ ਹੈ ਹੇਠ ਲਿਖਿਆਂ ਚੋਂ ਕਿਹੜੇ ਕਿਹੜੇ ਸਮਾਜ ਸੁਧਾਰਕਾਂ ਦਾ ਸੰਬੰਧ ਪੱਛਮ ਨਾਲ ਆ ਭਾਵ ਗੁਜਰਾਤ ਮਹਾਰਾਸ਼ਟਰ ਨਾਲ ਜੋਤੀਬਾ ਫੁੱਲੇ ਦਾਦਾ ਭਾਈ ਨਾਰੂ ਜੀ ਵਿਰਗੇ ਸਲਮ ਇਹ ਸਾਊਥ ਇੰਡੀਅਨ ਸੀ ਜਿਹੜੇ ਪ੍ਰਾਰਥਨਾ ਸਭਾ ਨੂੰ ਤਾਮਿਲਨਾਡੂ ਚ ਮੂਵ ਕਰਾ ਕੇ ਗਏ ਸੋ ਆਂਸਰ ਆ ਗਿਆ ਪਹਿਲਾ ਤੇ ਦੂਜਾ ਤਾਂ ਤੁਸੀਂ ਦੇਖੋ ਕਿੰਨੀਆਂ ਜ਼ਿਆਦੀਆਂ ਸੋਸ਼ਲ ਰਿਲੀਜੀਅਸ ਰਿਫੋਰਮ ਮੂਵਮੈਂਟਸ ਨੇ ਕਿੰਨੀਆਂ ਸਮਾਜ ਸੁਧਾਰਕ ਲਹਿਰਾਂ ਨੇ ਉਹਨਾਂ ਕੱਲੀ ਕੱਲੀ ਲਹਿਰ ਬਾਰੇ ਪੇਪਰ ਸਵਾਲ ਆ ਸਕਦਾ ਹੈ ਸੋ ਕਾਇੰਡਲੀ ਤੁਸੀਂ ਆਪਣੇ ਸਵਾਲਾਂ ਨੂੰ ਇੱਕ ਵਾਰੀ ਪੌਜ਼ ਕਰ ਲਿਆ ਕਰੋ ਤਾਂ ਕਿ ਸੋਚ ਕੇ ਕਰੋ ਤੇ ਫਿਰ ਉਸ ਤੋਂ ਬਾਅਦ ਮੇਰਾ ਡਿਸਕਸ਼ਨ ਸੁਣੋ ਸੋ ਮੋਸਟ ਇੰਪੋਰਟੈਂਟ ਇਹ ਵੀ ਆਪਾਂ ਡਿਸਕਸ ਕਰ ਲਿਆ ਅੱਗੇ ਆ ਗਿਆ ਬੰਗਾਲ ਦੇ ਵਿੱਚ ਏਸ਼ੀਆਟਿਕ ਸੁਸਾਇਟੀ ਕਲਕੱਤੇ 'ਚ ਕਿੰਨੇ ਖਿਲਾਈ ਆ 1784 ਦੇ ਵਿੱਚ ਸਾਡਾ ਗਵਰਨਰ ਜਨਰਲ ਹੁੰਦਾ ਸੀ ਵਾਰਨ ਹਾਸਟਿੰਗ ਜਾ ਰਿਹਾ ਸੀਗਾ ਜਾਂਦਾ ਜਾਂਦਾ ਉਹ ਖਲਵਾ ਕੇ ਗਿਆ ਸੀਗਾ 1784 ਦੇ ਵਿੱਚ ਵਿਲੀਅਮ ਜੌਨਸ ਬਹੁਤ ਤਗੜਾ ਇੱਕ ਬੰਦਾ ਸੀ ਭਾਰਤ ਦਾ ਸਰਵੇ ਆਫ ਇੰਡੀਆ 'ਚ ਵੀ ਸੀ ਤੇ ਇਹਨਾਂ ਭਾਰਤ ਦੀ ਪੁਰਾਣੀ ਕਲਚਰ ਨੂੰ ਪ੍ਰਮੋਟ ਵੀ ਕਰਨਾ ਚਾਹੁੰਦਾ ਸੀਗਾ ਸੋ ਵਿਲੀਅਮ ਜੌਨਸ ਨੇ ਏਸ਼ੀਆਟਿਕ ਸੁਸਾਇਟੀ ਦੀ ਸ਼ੁਰੂਆਤ 15 ਜਨਵਰੀ 1784 'ਚ ਕੀਤੀ ਠੀਕ ਆ ਤੇ ਇਹ ਇੱਕ ਮਤਲਬ ਕਿ ਇੱਕ ਅਜਿਹੀ ਕਹਿ ਲਓ ਕਿ ਸੁਸਾਇਟੀ ਸੀ ਜਿੱਥੇ ਭਾਰਤ ਦੀ ਓਰੀਐਂਟਲ ਕਲਚਰ ਭਾਰਤ ਦਾ ਪੁਰਾਤਨ ਕਲਚਰ ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਗਈ ਸੋ ਬਹੁਤ ਵੱਡੀ ਰਿਸਰਚ ਸੀ ਉਸ ਬੰਦੇ ਦੀ ਭਾਰਤ 'ਚ ਵਿਡੋ ਰਿਮੈਰਿਜ ਤੁਹਾਨੂੰ ਪਤਾ ਹੈ ਕਿ ਔਰਤਾਂ ਨੂੰ ਵਿਆਹ ਕਰਨ ਦਾ ਹੱਕ ਡਲਹੌਜ਼ੀ ਦੇ ਵੇਲੇ ਅੰਦੋਲਨ ਸ਼ੁਰੂ ਹੋਇਆ ਕੈਨਿੰਗ ਨੇ ਆ ਕੇ ਦਸਤਾਵੇਜ਼ਾਂ ਦੇ ਸਾਈਨ ਕੀਤੇ ਈਸ਼ਵਰ ਚੰਦਰ ਵਿਦਿਆ ਸਾਗਰ ਨੇ ਬੰਗਾਲ 'ਚ ਸਭ ਤੋਂ ਪਹਿਲਾਂ ਇਹਨੂੰ ਮਹਿਮ ਨੂੰ ਤੇਜ ਕੀਤਾ ਪਰ ਸਵਾਲ ਇਹ ਆ ਕਿ ਇਸ ਮਹਿਮ ਨੂੰ ਉੱਥੇ ਮਹਾਰਾਸ਼ਟਰ 'ਚ ਕੌਣ ਲੈ ਕੇ ਗਿਆ ਵਿਸ਼ਨੂੰ ਪਰਸ਼ੁਰਾਮ ਪੰਡਿਤ ਜੀ ਸੋ ਮੋਸਟ ਇੰਪੋਰਟੈਂਟ ਕਿ ਵਿਡੋ ਰਿਮੈਰਿਜ ਜਿਹੜੀ ਆ ਉਹਨੂੰ ਮਹਾਰਾਸ਼ਟਰ 'ਚ ਲੈ ਕੇ ਜਾਣ ਦਾ ਸ਼੍ਰੇਅ ਜਿਹੜਾ ਹੈ ਉਹ ਕਿਹਨੂੰ ਜਾਂਦਾ ਹੈ ਠੀਕ ਆ ਸੋ ਇਹ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਠੀਕ ਆ ਖੈਰ ਨੈਕਸਟ ਉਸ ਤੋਂ ਬਾਅਦ ਅੱਗੇ ਆਪਣੇ ਕੋਲ ਆ ਗਿਆ ਨਿਊਜ਼ ਪੇਪਰ ਟਾਈਮਸ ਆਫ ਇੰਡੀਆ ਟਾਈਮਸ ਆਫ ਇੰਡੀਆ ਅੱਜ ਦੀ ਘੜੀ 'ਚ ਬਹੁਤ ਇੰਪੋਰਟੈਂਟ ਨਿਊਜ਼ ਪੇਪਰ 'ਚੋਂ ਆ ਤੇ ਇਹਦਾ ਓਰੀਜਨਲ ਨਾਮ ਕੀ ਸੀ ਮੋਸਟ ਇੰਪੋਰਟੈਂਟ ਇਹਦਾ ਮਤਲਬ ਤੁਹਾਨੂੰ ਇਹ ਵੀ ਯਾਦ ਹੋਊਗਾ ਕਿ ਸਰ ਆਪਣਾ ਪ੍ਰੈਸ ਵਾਲਾ ਚੈਪਟਰ ਜੁਡੀਸ਼ਰੀ ਵਾਲਾ ਪੁਲਿਸ ਰਿਫੋਰਮਸ ਵਾਲਾ ਚੈਪਟਰ ਰਹਿ ਨਾ ਜਾਵੇ ਸੋ ਬਹੁਤ ਇੰਪੋਰਟੈਂਟ ਆ ਕਿ ਟਾਈਮਸ ਆਫ ਇੰਡੀਆ ਦਾ ਪੁਰਾਣਾ ਨਾਮ ਸੀ ਬੰਬੇ ਟਾਈਮਸ ਪੂਰਾ ਨਾਮ ਸੀ ਇਹਦਾ ਟਾਈਮਸ ਆਫ ਇੰਡੀਆ 1838 ਸ਼ੁਰੂ ਹੁੰਦਾ ਹੈ ਠੀਕ ਆ ਰਾਏ ਬਹਾਦਰ ਨਾਰਾਇਣ ਦੀਨਾਨਾਥ ਵੇਲਕਰ
ਇਹਨੂੰ ਸ਼ੁਰੂ ਕਰਦੇ ਆ। ਪਹਿਲਾਂ ਇਹ ਸੈਟਰਡੇ ਸੰਡੇ ਦੇ ਨਾਮ ਤੇ ਸ਼ੁਰੂ, ਵੈਨਸਡੇ ਸੈਟਰਡੇ ਸ਼ੁਰੂ ਹੁੰਦਾ ਹੈ, ਤੇ ਇਹਦਾ ਨਾਮ ਸੀ ਬੰਬੇ ਟਾਈਮਸ ਐਂਡ ਜਨਰਲ ਆਫ ਕਮਰਸ। ਸੋ ਉਸ ਤੋਂ ਬਾਅਦ ਵਕਤ ਦੇ ਨਾਲ ਫਿਰ ਇਹਦਾ ਜਿਹੜਾ ਨਾਮ ਆ ਉਹ ਟਾਈਮਸ ਆਫ ਇੰਡੀਆ ਹੋ ਜਾਂਦਾ ਹੈ। ਤੇ ਯਾਦ ਰੱਖਿਓ ਭਾਰਤ ਚ ਚੱਲਣ ਵਾਲਾ ਸਭ ਤੋਂ ਪਹਿਲਾ ਅਖਬਾਰ ਬੰਗਾਲ ਗੈਜ਼ਟ ਸੀ, ਜਿਹਨੂੰ ਜੇਮਸ ਹਿੱਕੀ ਸ਼ੁਰੂ ਕਰਦੇ ਆ 1779 ਚ। 29 ਜਨਵਰੀ 1779 ਨੂੰ ਸ਼ੁਰੂ ਹੋਣ ਕਰਕੇ ਅਸੀਂ ਅੱਜ ਵੀ 29 ਜਨਵਰੀ ਨੂੰ ਹਿੱਕੀਸ ਡੇ ਮਨਾਉਂਦੇ ਹਾਂ। ਹਿੱਕੀਸ ਡੇ 29 ਜਨਵਰੀ ਨੂੰ ਇਸੇ ਕਰਕੇ ਮਨਾਇਆ ਜਾਂਦਾ ਹੈ, ਇਸ ਦਿਨ ਭਾਰਤ ਦਾ ਅਖਬਾਰ ਸ਼ੁਰੂ ਹੋਇਆ ਸੀ। ਠੀਕ ਆ, ਨੈਕਸਟ। ਅੰਗਰੇਜ਼ ਭਾਰਤ ਚ ਪੁਲਿਸ ਕਮਿਸ਼ਨਰੇਟ ਸਿਸਟਮ, ਹੁਣ ਤੁਹਾਨੂੰ ਪਤਾ ਕਈ ਜ਼ਿਲ੍ਹਿਆਂ ਦੇ ਮੁਖੀ ਐਸਪੀ ਹੁੰਦੇ ਆ ਤੇ ਕਈਆਂ ਦੇ ਕਮਿਸ਼ਨਰ, ਕਮਿਸ਼ਨਰੇਟ ਸਿਸਟਮ ਦੇ ਵਿੱਚ ਡੀਸੀ ਦੀਆਂ ਪਾਵਰਾਂ ਵੀ ਕਮਿਸ਼ਨਰ ਨੂੰ ਦੇ ਦਿੱਤੀਆਂ ਜਾਂਦੀਆਂ, ਪੁਲਿਸ ਨੂੰ ਦੇ ਦਿੱਤੀਆਂ ਜਾਂਦੀਆਂ, ਉਹਨੂੰ ਕਮਿਸ਼ਨਰੇਟ ਸਿਸਟਮ ਕਹਿੰਦੇ ਆ। ਵੱਡਾ ਜ਼ਿਲ੍ਹਾ ਹੋਵੇ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋਵੇ, ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਮਿਸ਼ਨਰੇਟ ਸਿਸਟਮ ਆ ਤੁਸੀਂ ਦੱਸੋ ਮੈਨੂੰ ਕਿ ਕਿਹੜੇ ਕਿਹੜੇ ਜ਼ਿਲ੍ਹਿਆਂ ਚ ਕਮਿਸ਼ਨਰੇਟ ਸਿਸਟਮ ਆ। ਹੁਣ ਸਵਾਲ ਇਹ ਆ, ਭਾਰਤ ਚ ਸਭ ਤੋਂ ਪਹਿਲੀ ਵਾਰ ਕਮਿਸ਼ਨਰੇਟ ਸਿਸਟਮ ਕਲਕੱਤੇ ਚ ਆਇਆ, ਫਿਰ ਬੰਬੇ, ਮਦਰਾਸ, ਤੇ 1970 ਦੇ ਅਰਾਊਂਡ 69-70 ਦੇ ਅਰਾਊਂਡ ਦਿੱਲੀ ਚ ਆਇਆ। ਪੁਲਿਸ ਕਮਿਸ਼ਨ ਨੇ ਸਿਫਾਰਿਸ਼ਾਂ ਕੀਤੀਆਂ, ਫਿਰ ਜਾ ਕੇ ਇਹ ਦਿੱਲੀ ਚ ਵੀ ਆਇਆ। ਸੋ ਭਾਰਤ ਦਾ ਪਹਿਲਾ ਪੁਲਿਸ ਕਮਿਸ਼ਨਰੇਟ ਸਿਸਟਮ ਜਿਹੜਾ ਸੀ ਐਸਪੀ ਸਿਸਟਮ ਤੋਂ ਹਟਾ ਕੇ। ਜੇ ਕੋਈ ਮੈਨੂੰ ਪੁੱਛੇ ਕਿ ਭਾਰਤ ਨੂੰ ਸੁਪਰੀਟੈਂਡੈਂਟ ਸਿਸਟਮ ਕਿਹਨੇ ਦਿੱਤਾ, ਉਹ ਪੁਲਿਸ ਸੁਧਾਰ ਕਰਨ ਵਾਲੇ ਲਾਰਡ ਕਾਰਨਵਾਲਿਸ ਦੀ ਦੇਣ ਸੀ, ਮੋਸਟ ਇੰਪੋਰਟੈਂਟ। ਤੇ ਕਮਿਸ਼ਨਰੇਟ ਸਿਸਟਮ ਜਿਹੜਾ ਹੈ ਉਹ ਅੰਗਰੇਜ਼ ਸਭ ਤੋਂ ਪਹਿਲਾਂ ਕਿੱਥੇ ਲੈ ਕੇ ਆਏ, ਕਲਕੱਤੇ ਚ, ਤੇ ਪੁਲਿਸ ਐਕਟ 1861 ਦੇ ਨਾਲ ਉਹ ਲੈ ਕੇ ਆਉਂਦੇ ਆ। 1861 ਚ ਇੰਡੀਅਨ ਹਾਈ ਕੋਰਟ ਐਕਟ, ਸਿਵਲ ਸਰਵਿਸ ਐਕਟ, ਪੁਲਿਸ ਐਕਟ ਤੇ ਇੰਡੀਅਨ ਕੌਂਸਲ ਐਕਟ ਬਣਦਾ ਹੈ। 4 ਐਕਟ 1861 ਚ ਲਾਰਡ ਕੈਨਿੰਗ ਬਣਵਾਉਂਦਾ ਹੈ, ਬਹੁਤ ਮਿਹਨਤ ਦਾ ਕੰਮ ਸੀ ਉਹ। ਉਸ ਤੋਂ ਬਿਨਾਂ ਸੀਆਰਪੀਸੀ ਆਈਪੀਸੀ ਤਾਂ ਬਣਦੇ ਹੀ ਬਣਦੇ ਆ। ਆ ਜਾਓ, ਕਹਿੰਦੇ ਹੇਠ ਲਿਖਿਆਂ ਚੋਂ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਬਗਾਵਤ ਕੀਤੀ, ਫੈਜ਼ਾਬਾਦ ਤੋਂ, ਖਾਨ ਬਹਾਦਰ, ਬਰੇਲੀ ਤੋਂ। ਕਹਿੰਦੇ ਸਵਾਲ ਇਹ ਆ ਕਿ ਕਿਹੜਾ ਕਰੈਕਟਲੀ ਮੈਚ ਆ, ਇੱਕੋ ਹੀ, ਲਖਨਊ ਵਾਲਾ ਬੇਗਮ ਹਜ਼ਰਤ ਮਹਿਲ, ਉੱਥੋਂ ਦੇ ਵਾਜ਼ਿਦ ਅਲੀ ਸ਼ਾਹ ਦੀ ਵਾਈਫ। ਦੱਸ, ਬਹੁਤ ਸੌਖਾ ਸਵਾਲ ਪਾਇਆ ਮੈਂ 1857 ਦੇ ਰਿਵੋਲਟ ਚ, ਬਾਕੀ ਸਾਰੇ ਉਲਟ ਪੁਲਟ ਕੀਤੇ ਹੋਏ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਠੀਕ ਆ, ਘੱਟੋ ਘੱਟ ਤੁਸੀਂ ਇਹਨਾਂ ਲੀਡਰਸ ਦੇ ਨਾਮ ਤਾਂ ਚੰਗੀ ਤਰ੍ਹਾਂ ਯਾਦ ਕਰ ਸਕਦੇ ਹੋ, ਇਕੱਲੇ ਇਹ ਨਹੀਂ, 1857 ਦੇ ਰਿਵੋਲਟ ਨਾਲ ਰਿਲੇਟਡ 4-3 ਗੱਲਾਂ ਯਾਦ ਕਰਨੀਆਂ ਹੈ। ਕਿਹੜੇ ਕਿਹੜੇ ਲੀਡਰ ਨੇ ਬਗਾਵਤ ਕੀਤੀ, ਕਿਹੜੇ ਕਿਹੜੇ ਅੰਗਰੇਜ਼ ਅਫਸਰਾਂ ਦਾ ਕਤਲ ਹੋਇਆ, ਕਿਹੜੇ ਕਿਹੜੇ ਅੰਗਰੇਜ਼ ਅਫਸਰ ਨੇ ਆ ਕੇ ਬਗਾਵਤ ਨੂੰ ਦਬਾਇਆ, ਤੇ ਕਿਹੜੇ ਕਿਹੜੇ ਸ਼ਹਿਰ ਚ ਬਗਾਵਤ ਹੋਈ, ਤੇ ਕਿਹੜੇ ਕਿਹੜੇ ਇਤਿਹਾਸਕਾਰ ਨੇ 1857 ਦੇ ਰਿਵੋਲਟ ਬਾਰੇ ਕੀ ਕਿਹਾ। ਹੁਣ ਆਹ ਚੀਜ਼ਾਂ ਤਾਂ ਮੈਂ ਹੁਣ ਪੜ੍ਹਾਉਂਦਾ ਵੈਸੇ ਚੰਗਾ ਨਹੀਂ ਲੱਗਦਾ ਕਿ ਫੈਜ਼ਾਬਾਦ, ਅਯੋਧਿਆ ਤੋਂ ਕੌਣ ਲੜਿਆ, ਦਿੱਲੀ ਤੋਂ ਕੌਣ ਲੜਿਆ, ਭਗਤ ਖਾਨ ਕੌਣ ਸੀ, ਬਰੇਲੀ ਤੋਂ ਕੌਣ ਲੜਿਆ, ਲਖਨਊ ਜਾਨੀ ਕਿ ਅਵਧ ਤੋਂ ਕੌਣ ਲੜਿਆ, ਲਖਨਊ ਅਲਾਹਾਬਾਦ ਨੂੰ ਉਦੋਂ ਅਵਧ ਕਹਿ ਦਿੰਦੇ ਸੀ ਨਾ ਪੂਰੀ ਟੋਟੈਲਿਟੀ ਚ। ਸੋ ਇਹ ਮੈਨੂੰ ਲੱਗਦਾ ਨਹੀਂ ਕਿ ਮੈਂ ਹੁਣ ਇਸ ਚੀਜ਼ ਬਾਰੇ ਪੜ੍ਹਾਵਾਂ ਤੁਹਾਨੂੰ। ਠੀਕ ਆ, ਇਹ ਆਲਰੇਡੀ ਮੈਂ ਮੰਨ ਕੇ ਚੱਲਦਾ ਕਿ ਤੁਹਾਨੂੰ ਆਉਂਦੀ ਹੋਊਗੀ। ਕਿੰਨੇ ਕਿਹਾ ਸੀ ਕਿ 1857 ਦਾ ਰਿਵੋਲਟ ਨਾ ਆਜ਼ਾਦੀ ਦੀ ਪਹਿਲੀ ਲੜਾਈ ਸੀ, ਠੀਕ ਆ, ਤੇ ਨਾ ਹੀ ਪਹਿਲੀ ਲੜਾਈ ਸੀ ਤੇ ਨਾ ਹੀ ਕੋਈ ਦੇਸ਼ ਦੀ ਆਜ਼ਾਦੀ ਦੀ ਲੜਾਈ ਸੀ ਉਹ। ਸੋ ਉਹਨੂੰ ਦੇਸ਼ ਦੀ ਆਜ਼ਾਦੀ ਦੀ ਲੜਾਈ ਕਹਿਣ ਵਾਲਾ ਤੇ ਵੀ ਡੀ ਸਾਵਰਕਰ ਸੀ, ਪਰ ਉਹਦੇ ਬਾਰੇ ਇਹੋ ਜਿਹੀ ਕਮੈਂਟ ਕਰਨ ਵਾਲੇ ਸੀ ਆਰ ਸੀ ਮਜ਼ੂਮਦਾਰ। ਕਿੰਨੇ ਕਿਹਾ ਸੀ ਕਿ 1857 ਦਾ ਰਿਵੋਲਟ ਕਿਸਾਨ ਮਜ਼ਲੂਮਾਂ ਤੇ ਤਾਨਾਸ਼ਾਹਾਂ ਦੇ ਵਿੱਚ ਇੱਕ ਲੜਾਈ ਆ, ਮਤਲਬ ਕਿ ਕਾਮਿਆਂ ਦੇ ਵਿੱਚ, ਕੰਮ ਕਰਨ ਵਾਲਿਆਂ ਦੇ ਵਿੱਚ ਤੇ ਅਮੀਰ ਵਰਗ ਦੇ ਵਿੱਚ ਇੱਕ ਲੜਾਈ ਆ, ਕਲਾਸ ਡਿਫਰੈਂਸ ਆ, ਜਮਾਤੀ ਫਰਕ ਆ। ਕਾਰਲ ਮਾਰਕਸ ਨੇ, ਕਾਰਲ ਮਾਰਕਸ ਵੀ 1857 ਦੇ ਰਿਵੋਲਟ ਚ ਜਿੰਦਾ ਸੀ। ਸੋ ਕਿਹੜੇ ਕਿਹੜੇ ਬੰਦੇ ਨੇ ਕੀ ਕਿਹਾ, ਕਿਹੜੇ ਕਿਹੜੇ ਕਮੈਂਟ ਉਸ ਵੇਲੇ ਦੇ ਮਸ਼ਹੂਰ ਹੋਏ ਆ, ਇਹ ਮੈਂ ਤੁਹਾਨੂੰ 1857 ਦੇ ਰਿਵੋਲਟ ਚ, ਤੁਹਾਨੂੰ ਮੈਂ ਦੱਸਿਆ ਨਾ 1857 ਦੇ ਰਿਵੋਲਟ ਚ ਇੱਕ ਵਾਈਟ ਮਿਊਟੀਨੀ ਹੋਈ ਆ, ਚਿੱਟੇ ਲੋਕਾਂ ਦੀ ਬਗਾਵਤ, ਉਹ ਕੀ ਆ, ਆਖਰ ਅੰਗਰੇਜ਼ ਫੌਜੀ ਹੀ ਕਿਉਂ ਬਗਾਵਤ ਕਰਦੇ ਆ, ਉਹਦੀ ਵੀ ਮੈਂ ਬੜੀ ਸੋਹਣੀ ਸਟੋਰੀ ਜਿਹੜੀ ਆ ਐਕਸਪਲੇਨ ਕੀਤੀ ਹੋਈ ਆ। ਕਾਈਂਡਲੀ ਮੇਰੀ ਇੱਕ ਬੇਨਤੀ ਆ, ਜਿਹੜੇ ਵੀ ਐਸਪੀਰੈਂਟ ਕੋਰਸਿਸ ਚ ਇਨਰੋਲਡ ਨੇ, ਟੈਸਟਾਂ ਨੂੰ ਰੈਗੂਲਰ ਸਹੀ ਤਰੀਕੇ ਨਾਲ ਦੇਣ, ਇਹ ਨਹੀਂ ਕਿ ਟੈਸਟ ਜਲਦੀ ਜਲਦੀ ਦਿਓ, ਟੈਸਟ ਰੀਝ ਨਾਲ ਦੇਣੇ ਆ, ਥੋਰੋਲੀ ਦੇਣੇ ਆ, ਫਿਰ ਜਾ ਕੇ ਟੈਸਟਾਂ ਦਾ ਮੁੱਲ ਪਤਾ ਲੱਗੂਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ। ਠੀਕ ਆ, ਤੇ ਜਿੱਥੇ ਤੁਹਾਨੂੰ ਕੋਈ ਡਾਊਟ ਆ ਤੁਸੀਂ ਪੁੱਛ ਸਕਦੇ ਹੋ। ਕੋਰਸ ਦੇ ਵਿੱਚ ਨਾ ਬੜੀ ਰੀਝ ਨਾਲ ਆਪਣੀ ਪਲੈਨਿੰਗ ਕਰੋ, ਟੈਸਟ ਕੋਰਸ ਦੇ ਵਿੱਚ ਆ, ਵਿਦ ਇਨ ਟਾਈਮ ਲਿਮਿਟ ਨੇ ਲੈਕਚਰਸ ਆ, ਸੋਫਟ ਕਾਪੀਜ਼, ਹਾਰਡ ਕਾਪੀਜ਼, ਇਸ ਤੋਂ ਬਾਅਦ ਕਿਤੇ ਕੁਛ ਨਹੀਂ ਬਚਿਆ। ਤੇ ਕੰਟੈਂਟ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਆ ਕਿ ਇਸ ਲੈਵਲ ਦੀ ਹੈਗੀ ਆ ਕਿ ਤੁਸੀਂ ਜੇ ਚਾਹੋ ਤਾਂ ਨੀਤ ਨਾਲ ਪੇਪਰ ਕਲੀਅਰ ਕਰ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਬਹੁਤ ਆ ਜੀ, ਧੰਨਵਾਦ।